शिमारू के नए वीडियोस के लिए सब्सक्राइब कीजिए और बेल आइकन को दबाना न भूलें। हाय सत श्री अकाल, आओ तुहानू मिलाइए इस फिल्म दे पात्रां नाल। सब तो पहला मैनू मिल लो, माई सेल्फ जसविंदर पल्ला। कुछ जे भी मैनू कहंदे आ, चलो मेरी छड्डो। ये ओ कोठी आ जिहदा हजे तक यह नहीं पता लग्या कि मालक कौन आ, बस इसे गल दे रखड़ पैंदे। खून खार इत्थे रहिंदियां बिल्लियां, जिन्हूं आखण रहण बसेरा, एक दूजी नाल रहण भिड़दियां, ऐसा पौण खलेरा। हंभ हार जदों बहि जाण दोवें, चढ़दा नवा सवेरा, जदों बिल्लियां दे विच खचरा बांदर आके करे निवेड़ा। नौ सस दी हुण उलझी ताणी, सिर तों लंघिया जापे पाणी। सौरा आखे मेरी नौ सियाणी, मुंडा करदा ईलू ईलू आ, सारे घर विच हुंदी रहिंदी नीलू नीलू नीलू। नीलू नीलू डार्लिंग, नीलू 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 बेटा, सिरे सारे टब्बर दा खांदी, बलदी उत्ते तेल है पांदी, चाबियां लक नाल लटकांदी, पौंदी कड़वासिया, इनू गुलाबों वासी ना समझो। यही ते नीलू दी सस आ। ओह नो, इंजन बंदा नवे पुराने नुक्ते तरह तरह दे जाने, चाचा करदा धरन टिकाने, हर कोई जांदा घबरिया, मड़ गया छेड़ के ता देख लो जद ही धर दंदा। ओए ढोहे दा डंगिया ते चतरे दा चंडिया एक बराबर आ। नीलू नीलू डार्लिंग, नीलू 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 बेटा, नीलू बीबी जी, नीलू बीबी जी, नीलू भाभी, नीलू भाभी, मम्मी जी, नीलू भाभी किथे है? नीलू डार्लिंग, नीलू भाभी, नीलू डार्लिंग, नीलू भाभी, नीलू डार्लिंग, नीलू भाभी, नीलू नीलू नीलू, सारे टब्बर दे सिर च सुआ पाती, जीनू भी देखो नीलू नीलू नीलू, कमरे होए फिरदे ने नीलू पिछे, मेनू नहीं समझ आउंदी इन्हां ने की कीता, आ की हो रहा, जवाब दे मेनू। पहले सवाल तो करो माता जी। माता जी, मैं थानू माता जी लगदी हां? शर्म नहीं आउंदी थानू कहंदे? 6 साल छोटी है थोड़े कोलों। लांता माल को तुहाडे ते, ओ तुहाडे नूं सिर्फ 6 साल छोटे आ, ते तुसी उहनां तों एदां डरी जांदे जिद्दां ओ तुहाडे नूं 15-20 साल वड्डे होण। चुप कर जाओ, मैनूं इस गल दा जवाब दिओ। गलती हो गई, गलती हो गई ते फिर भुगतो, मैं ते चलिया कोई अपनी जगह तो नहीं लेगा। अज इस गल दा फैसला हो के रहेगा कि इस घर दा मालक कौन है, नीलू। सब की बोल रहे ने, मेनू तो कुछ नहीं कह रहे, तुहानू ही कह रहे होने, आप ही नहीं पढ़ लो, मैं तो चली। किथे चली है? खड़े थे, मेनू ये दस इस घर दा मालक कौन है? मालक, मालक डैडी जी। पुता की स्यापा पौन लगी है? दूजे मालक तीरथ। आ गई मुसीबत पापी, मालक जी मैं तो नौकर भी है नहीं गा। ओ जे मेरी सलाह मनो ना, कि जिन्ना चिर तुहाडा फैसला नहीं हुंदा तुसीं मेनू मालक रख लो। आ बूथी देखी इहनां दी, इह मालक लगदे ने तैनू? देखो मम्मी जी, असली मालक तो हुंदा ना जिहड़ा कमा के लियावे। फेटे मुंह तेरे, तैनू इन्नी भी समझ नहीं, मालक ओ हुंदा जिहड़ा खर्चा करदा है। अच्छा, ले फिर मम्मी, असली मालक तो छोटू होया ना, सारे खर्चे ते ऐही करदा है, ए बिजली दा बिल, पानी दा बिल, टेलीफोन दा बिल, सारे ते ऐही दिंदा है। मैं तो तुहानू पहले कहा जी, जिन्ना चिर तुहाडा फैसला नहीं ना हुंदा तुसीं मैनू भी मालक रख लो। मैं तैनू 1200 रुपए महीने ते रख्या होया। मम्मी हुण मेरे सारी गल समझ आ गई, ए दस इस घर दा मालक कौन है? मम्मी जी, ये खर्चा ते सारा छोटू ही करदा है, पर इन्ने अगे 1200 रुपए ते तुहानू मालक रख्या होया। ए हस सकदा है? हासा इस गल दा कि सानू हुण समझ आ गई। गल सुन लो कान खोल के, इस घर दी असली मालक मैं हां, मिस्टर सरोज बख्शी। मेरी आज्ञा दे बिना इत्थे पत्ता भी नहीं लूगा। बीबी जी नहीं देख सकती। मम्मी जी,
ਗੱਲ ਸੁਣ, ਦੂਜੀ ਵਾਰੀ ਕੱਲਾ ਮੰਮੀ ਕਹੋਗੇ ਮੈਨੂੰ, ਜੀ ਕਿਉਂ ਨਹੀਂ ਲਾਇਆ ਨਾਲ? ਅਜੇ ਲਾਉਣਾ ਸੀ, ਤੁਸੀਂ ਪਹਿਲੇ ਹੀ ਆ ਗਏ। ਮੈਂ ਸਭ ਸਮਝਦੀ ਹਾਂ ਤੇਰੀ ਚਲਾਕੀਆਂ, ਤੇਰਾ ਬਸ ਚੱਲੇ ਤਾਂ ਤੂੰ ਜੀ ਤਾਂ ਕੀ ਮੈਨੂੰ ਮੰਮੀ ਵੀ ਨਾ ਕਹੇ, ਨੀ ਕਹੇ ਨੀ। ਹਾਏ ਨੀ, ਮੈਂ ਕਦੋਂ ਕਿਹਾ ਨੀ ਤੁਹਾਨੂੰ? ਨਾਲੇ ਮੰਮੀ ਨਾਲ ਜੀ ਲਾਉਣ ਨਾਲ ਕੋਈ ਜ਼ਿਆਦਾ ਇੱਜ਼ਤ ਨਹੀਂ ਹੋ ਜਾਂਦੀ, ਹੁਣ ਮੈਂ ਆਪਣੇ ਪੇਕੇ ਘਰ ਵੀ ਤਾਂ ਆਪਣੀ ਮੰਮੀ ਨੂੰ ਮੰਮੀ ਹੀ ਕਹਿੰਦੀ ਆ। ਆਪਦੇ ਘਰ ਉੱਥੇ ਜੋ ਮਰਜ਼ੀ ਕਹਿ, ਚਾਹੇ ਕੱਲੀ ਮੰਮੀ ਕਹਿ ਚਾਹੇ ਉਹ ਵੀ ਨਾ ਕਹਿ, ਉੱਥੇ ਕਿਹੜਾ ਕਿਸੇ ਦੀ ਇੱਜ਼ਤ ਹੈ? ਪਰ ਕੰਨ ਖੋਲ ਕੇ ਸੁਣ ਲੈ, ਇਹ ਸਾਡਾ ਘਰ ਹੈ, ਇੱਥੇ ਹਰ ਚੀਜ਼ ਦੀ ਇੱਜ਼ਤ ਹੈ, ਜੀ ਤੋਂ ਬਿਨਾਂ ਗੱਲ ਨਹੀਂ ਕਰਨੀ ਇੱਥੇ। ਅੱਛਾ ਜੀ ਮੰਮੀ ਜੀ, ਹੁਣ ਇਹ ਵੀ ਦੱਸ ਦਿਓ ਜੀ ਕਿ ਅੱਜ ਸਬਜ਼ੀ ਜੀ ਕੀ ਬਣਾਉਣੀ ਹੈ ਜੀ? ਕਰੇਲੇ ਬਣਾ ਲੈ ਭਰ ਕੇ। ਅੱਛਾ ਜੀ ਮੰਮੀ ਜੀ, ਮੈਂ ਕਰੇਲਾ ਜੀ ਨੂੰ ਛਿੱਲ ਕੇ ਵਿੱਚ ਮਸਾਲਾ ਜੀ ਨੂੰ ਭਰ ਕੇ ਹੁਣੇ ਬਣਾ ਲੈਣੀ ਆ ਜੀ। ਇੰਨਾ ਜੀ ਲਾਉਣ ਦੀ ਵੀ ਲੋੜ ਨਹੀਂ, ਨਾਲੇ ਕਰੇਲੇ ਨਾਲ ਜੀ ਲਾਉਣ ਦੀ ਕੀ ਲੋੜ ਹੈ? ਅੱਛਾ, ਕਰੇਲੇ ਨਾਲ ਜੀ ਲਾਉਣ ਦੀ ਕੋਈ ਲੋੜ ਨਹੀਂ, ਪਰ ਮੈਨੂੰ ਤਾਂ ਲੱਗਿਆ ਸੀ ਕਿ ਹਰ ਕੌੜੀ ਚੀਜ਼ ਨਾਲ ਜੀ ਲਾਉਣ ਦੀ ਲੋੜ ਹੈ। ਬਹੁਤੀਆਂ ਗੱਲਾਂ ਨਾ ਮਾਰ, ਕਰੇਲੇ ਛਿੱਲ, ਪਿਆਜ਼ ਕੱਟ ਤੇ ਮਸਾਲਾ ਬਣਾ। ਜੀ ਮੰਮੀ ਜੀ। ਸਰੋਜ ਨੀ, ਸਰੋਜ ਨੀ, ਸਰੋਜ ਪਤਾ ਨੀ ਕਿੱਥੇ ਚਲੀ ਗਈ, ਜਾਣਾ ਨਾ ਕਰੇ ਕਿੱਥੇ ਖੂਹ ਚ, ਇੱਥੇ ਅੰਦਰ ਸੀ ਜਰਾ, ਨੂੰਹ ਦਾ ਦਿਮਾਗ ਠੀਕ ਕਰੀ ਜਾਂਦੀ ਸੀ। ਹਾਏ ਹਾਏ ਨੀ, ਉਹਦੇ ਦਿਮਾਗ ਨੂੰ ਕੀ ਹੋਇਆ? ਚੈੱਕ ਕਰਵਾਇਆ? ਲੈ ਚੈੱਕ ਕਰਾਉਣ ਦੀ ਕੀ ਲੋੜ ਹੈ, ਮੈਂ ਤਾਂ ਝਟਕਾ ਦੇ ਦੇ ਕੇ ਉਹਦਾ ਦਿਮਾਗ ਠੀਕ ਕਰ ਰੱਖਿਆ, ਲਿਹਾਜ਼ ਨੀ ਮੈਂ ਕਰਦੀ, ਭੋਰਾ ਵੀ ਖਿੱਚ ਕੇ ਰੱਖੀ ਆ, ਕੀ ਰੰਗ ਸਿੱਧੀ ਰਹਿੰਦੀ ਹੈ। ਚੰਗਾ ਕਰਦੀ ਹੈ, ਮੈਂ ਤਾਂ ਆਪ ਆਪਣੀ ਨੂੰਹ ਨੂੰ ਹਰ ਵੇਲੇ ਸੂਲੀ ਤੇ ਟੰਗੀ ਰੱਖਦੀ ਹਾਂ, ਜੇ ਢਿੱਲਾ ਛੱਡਦੀ ਹੈ ਨਾ ਤਾਂ ਇਹ ਦਿਮਾਗ ਖਰਾਬ ਹੁੰਦਾ, ਇੱਕ ਮਿੰਟ ਨੀ ਲੱਗਦਾ ਇਹਨਾਂ ਨੂੰਹਾਂ ਦਾ। ਤੇ ਤੈਨੂੰ ਪਤਾ ਉਹ ਲਲਤਾ ਦੀ ਨੂੰਹ ਨੇ ਕੀ ਕੀਤਾ? ਕਿਹੜੀ ਲਲਤਾ? ਜਿਹੜੀ ਪਿਛੜੀ ਗਲੀ ਚ ਰਹਿੰਦੀ ਹੈ। ਆਹੋ ਉਹੀ, ਉਹਦੀ ਨੂੰਹ ਨੇ ਚਾਕੂ ਮਾਰ ਕੇ ਆਪਣੀ ਸੱਸ ਦੀ ਬਾਂਹ ਦੀ ਨਸ ਕੱਟੀ। ਉਹ ਕਿੱਦਾਂ? ਸੋਈ ਚ ਖੜੀ ਸਬਜ਼ੀ ਕੱਟਦੀ ਸੀ, ਹੱਥ ਚ ਛੁਰੀ ਸੀ, ਲਲਤਾ ਨੇ ਉਹਨੂੰ ਕਿਸੇ ਗੱਲੋਂ ਝਿੜਕਿਆ, ਬਸ ਫੇਰ ਕੀ ਸੀ, ਉਸ ਕਮੀਨੀ ਨੇ ਛੁਰੀ ਚਲਾਤੀ। ਨਹੀਂ ਨਹੀਂ, ਮੈਂ ਤਾਂ ਆਪਣੀ ਨੂੰਹ ਤੋਂ ਸਾਰੀਆਂ ਛੁਰੀਆਂ ਚੱਕ ਕੇ ਪਰੇ ਰੱਖਤੀਆਂ, ਅਲਮਾਰੀ ਚ ਲੁਕੋਤੀਆਂ। ਇਹ ਕੀ ਕੀਤਾ? ਕਰੇਲੇ ਕੱਟੇ ਐ। ਸਬਜ਼ੀ ਕੱਟਣੀ ਆਉਂਦੀ ਹੈ ਤੈਨੂੰ? ਕਿਉਂ ਕੱਟਦੇ ਨੇ ਕਰੇਲੇ? ਤੇਰੀ ਮਾਂ ਨੇ ਤੈਨੂੰ ਸਬਜ਼ੀ ਕੱਟਣੀ ਤਾਂ ਸਿਖਾਈ ਨਹੀਂ। ਜਾ ਜਾ ਕੇ ਪਹਿਲਾਂ ਕਰੇਲੇ ਕੱਟਣੇ ਸਿੱਖ, ਹੁਣ ਦੇਲੇ ਪਾੜ ਪਾੜ ਕੇ ਮੇਰੇ ਕਿਹੜੀ ਕੀ ਜਗਦੀ ਹੈ, ਉਹ ਫੁੱਟ ਕੁਛ ਦੱਸਾਂ। ਦੱਸਾਂ ਕਰੇਲੇ ਕਿਵੇਂ ਕੱਟੀ ਦੇ ਨੇ? ਆ ਵੇਖੋ ਏਦਾਂ ਕੱਟੀ ਦੇ ਨੇ ਕਰੇਲੇ। ਕੀ ਹੋਇਆ? ਕੁਛ ਨੀ ਕੁਛ ਨੀ, ਤੂੰ ਤਾਂ ਚੱਲ। ਮੈਂ ਦੇਖਦੀ ਹਾਂ ਵੱਡੀ ਕਰੇਲੇ ਕੱਟਣ ਵਾਲੀ ਨੂੰ, ਮੈਂ ਵੀ ਤੇਰੀ ਸੱਸ ਹਾਂ ਸੱਸ। ਚਲਤੇ ਚਲਤੇ ਯੂੰ ਹੀ ਕੋਈ ਮਿਲ ਗਿਆ ਥਾ, ਯੂੰ ਹੀ ਕੋਈ ਮਿਲ ਗਿਆ ਥਾ ਸਰੇ ਰਾਹ। ਨੀਲੂ, ਨੀਲੂ ਪੁੱਤ। ਕੀ ਹੋਇਆ ਮੰਮੀ ਜੀ? ਕੁਝ ਨੀ ਪੁੱਤ ਕੁਝ ਨੀ, ਇਹ ਛੁਰੀ ਤੂੰ ਮੈਨੂੰ ਦੇ ਦੇ। ਨਹੀਂ ਨਹੀਂ, ਮੈਂ ਸਾਰੀ ਸਬਜ਼ੀ ਕੱਟਣੀ ਹੈ। ਨੀਲੂ ਪੁੱਤ। ਪੁੱਤ? ਕੌਣ ਪੁੱਤ? ਤੂੰ ਮੇਰਾ ਪੁੱਤ। ਨੀਲੂ, ਸਬਜ਼ੀ ਮੈਂ ਕੱਟਾਂਗੀ, ਤੇਰਾ ਕੰਮ ਥੋੜੀ ਹੈ ਸਬਜ਼ੀ ਕੱਟਣਾ, ਸਬਜ਼ੀ ਨਾ ਹਮੇਸ਼ਾ ਮੈਂ ਕੱਟਿਆ ਕਰੂੰਗੀ ਪੁੱਤ। ਮੈਨੂੰ ਕੀ ਪ੍ਰੋਬਲਮ ਹੈ, ਤੁਸੀਂ ਕੱਟ ਲਿਆ ਕਰੋ। ਪ੍ਰੋਬਲਮ ਇਹ ਹੈ ਕਿ ਤੈਨੂੰ ਸਬਜ਼ੀ ਕੱਟਣੀ ਨਹੀਂ ਆਉਂਦੀ। ਅੱਛਾ, ਫਿਰ ਕੱਟ ਵੀ ਤੁਸੀਂ ਲਿਆ ਕਰੋ ਤੇ ਬਣਾ ਵੀ ਤੁਸੀਂ ਹੀ ਲਿਆ ਕਰੋ। ਬਹੁਤ ਹੈ ਨਾ ਬੋਲ, ਸਬਜ਼ੀ ਮੈਂ ਕੱਟਿਆ ਕਰੂੰਗੀ ਤੇ ਬਣਾਇਆ ਤੂੰ ਕਰੇਂਗੀ, ਛੁਰੀ ਨੂੰ ਹੱਥ ਵੀ ਨਹੀਂ ਲਾਉਣਾ, ਸਮਝ ਗਈ ਨਾ? ਸਮਝ ਤਾਂ ਮੈਂ ਗਈ ਮੰਮੀ ਜੀ, ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ 5 ਮਿੰਟ ਪਹਿਲਾਂ ਜਿਹੜਾ ਪਿਆਰ ਟਪ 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 ਟਪਕ ਰਿਹਾ ਸੀ ਉਹ ਕਿੱਥੇ ਚਲਾ ਗਿਆ, ਅਚਾਨਕ ਹੋ ਕੀ ਗਿਆ? ਚੁੱਪ ਕਰ ਗਿਆ ਨੀਲੂ, ਕਿਉਂਕਿ ਛੁਰੀ ਹੁਣ ਮੇਰੇ ਹੱਥ ਹੈ। ਚਾਕੂ ਛੁਰੀਆਂ ਤੇਜ਼ ਕਰਾ ਲੋ। ਚਾਕੂ ਛੁਰੀਆਂ ਤਾਂ ਮੈਂ ਤੇਰੀਆਂ ਤੇਜ਼ ਕਰੂੰਗੀ, ਤੂੰ ਦੇਖੀ ਤਾਂ ਚੱਲ। ਵਿੱਕੀ, ਓ ਵਿੱਕੀ, ਵਿੱਕੀ। ਹਾਂਜੀ ਰੇੜੀ ਜੀ। ਉਹ ਯਾਰ, ਇੱਕ ਤਾਂ ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਮੈਂ ਕਿਸੇ ਨੂੰ ਵੀ ਆਵਾਜ਼ ਮਾਰਦਾ ਅੰਦਰੋਂ ਤੂੰ ਆ ਜਾਂਦਾ। ਨਾ ਇਸ ਘਰ 'ਚ ਹੋਰ ਤੁਹਾਡੀ ਕੋਈ ਸੁਣਦਾ ਹੈ? ਗੱਲ ਤਾਂ ਤੇਰੀ ਠੀਕ ਆ, ਵੈਸੇ ਹੈ ਤਾਂ ਲਾਹਨਤ ਵਾਲੀ ਗੱਲ ਹੈ। ਕਿਹਦੇ ਲਈ? ਸਾਡੇ ਦੋਨਾਂ ਲਈ। ਦੇਖੋ ਨਾ ਕਿੰਨੇ ਢੀਠ ਹਾਂ ਅਸੀਂ, ਨਾ ਸਾਨੂੰ ਇਸ ਘਰ 'ਚ ਕੋਈ ਪੁੱਛਦਾ ਨਾ ਕਿਛਦਾ, ਫਿਰ ਵੀ ਆਪਾਂ ਇੱਥੇ ਹੀ ਰਹੀ ਜਾਂਦੇ। ਯਾਰ ਕਸੂਰ ਤਾਂ ਮੇਰਾ ਹੀ ਆ, ਮੈਨੂੰ ਨਾ ਵੈਸੇ ਜ਼ਿੰਦਗੀ 'ਚ ਵਿਆਹ ਕਰਨਾ ਹੀ ਨਹੀਂ ਸੀ ਚਾਹੀਦਾ। ਚੱਲ ਛੱਡੋ ਉਸ ਗੱਲ ਨੂੰ, ਜਵਾਨੀ 'ਚ ਬੰਦਾ ਕੋਈ ਨਾ ਕੋਈ ਤਾਂ ਚਵਲ ਮਾਰ ਹੀ ਬੈਠਦਾ। ਓਏ ਓਏ, ਸ਼ੀਦਾਂ ਨਾਲ ਮਸ਼ਗੂਲੇ ਨਹੀਂ ਕਰੀਦੇ,
ਮੈਨੂੰ ਇਹ ਦੱਸ ਵਿੱਕੀ ਕਿੱਥੇ ਆ? ਕੌਣ ਕਿੱਥੇ ਆ? ਆਪਣੇ ਘਰ ਚ ਵਿੱਕੀ ਨਾਂ ਦਾ ਇੱਕ ਪ੍ਰਾਣੀ ਰਹਿੰਦਾ, ਡੈਡੀ ਜੀ ਉਹਦੇ ਬਾਰੇ ਪੁੱਛ ਰਹੇ ਸੀ। ਓਏ ਪ੍ਰਾਣੀ ਪ੍ਰੂਣੀ ਕੋਈ ਨਹੀਂ ਓਏ, ਉਹ ਤਾਂ ਸਾਡੇ ਪ੍ਰਾਣ ਕੱਢਣ ਲਈ ਪੈਦਾ ਹੋਇਆ। ਖੋਦਾ ਨਹੀਂ ਮੇਰੇ ਲਾਲ ਨੂੰ ਕੁਛ ਕਿਹਾ ਤੇ ਆਪਣੇ ਲਾਲ ਨੂੰ ਵੀ ਸਮਝਾ ਦੇ। ਸਾਰੇ ਮੁੱਲੇ ਦੀਆਂ ਕੁੜੀਆਂ ਦੇ ਪਿਓ ਤੋਂ ਬਹੁਤ ਤੰਗ ਆਏ ਪਏ ਆ, ਉਹਨਾਂ ਨੇ ਮਾਰ ਮਾਰ ਕੇ ਨਾ ਤੇਰੇ ਲਾਲ ਨੂੰ ਨੀਲਾ ਕਰਤਾ ਨਾ। ਡੈਡੀ ਜੀ ਨੀਲਾ ਰਹਿਣ ਦਿਓ, ਉਹਨੂੰ ਜਾਮਣੀ ਕਰਵਾਓ, ਮੈਨੂੰ ਵੈਸੇ ਹੀ ਉਹਨੂੰ ਦੇਖ ਦੇਖ ਕੇ ਕੰਪਲੈਕਸ ਹੁੰਦਾ ਰਹਿੰਦਾ। ਤੂੰ ਨਾ ਦੇਖਿਆ ਕਰੋ ਨਾ ਕੰਨੀ, ਐਵੇਂ ਨਜ਼ਰ ਲਾਏਗਾ ਨਾ। ਉਹਦੀ ਨਜ਼ਰ ਨੂੰ ਨਾ ਰੋਕਿਓ, ਮੈਨੂੰ ਕਹੀ ਜਾਇਓ, ਸਾਰੇ ਮੁੱਲੇ ਦੀਆਂ ਕੁੜੀਆਂ ਤੇ ਨਜ਼ਰ ਰੱਖੀ ਬੈਠਾ ਉਹ, ਤੇ ਸਾਰੇ ਮੁੱਲੇ ਦੀਆਂ ਕੁੜੀਆਂ ਦੇ ਪਿਓ ਯੂਨੀਅਨ ਬਣਾ ਕੇ ਸਾਡੇ ਘਰ ਦੇ ਬਾਹਰ ਧਰਨਾ ਦੇਣ ਨੂੰ ਤਿਆਰ ਬੈਠੇ ਆ। ਕਦੋਂ ਲੱਗੂਗਾ ਪਾਪਾ ਜੀ ਸਾਡੇ ਘਰ ਦੇ ਬਾਹਰ ਧਰਨਾ? ਮੈਨੂੰ ਨਾ ਧਰਨਿਆਂ ਦਾ ਬੜਾ ਹੀ ਸ਼ੌਂਕ ਹੈ। ਜਦ ਮੈਂ ਕਾਲਜ ਵਿੱਚ ਪੜ੍ਹਦੀ ਸੀ ਨਾ ਤੇ ਧਰਨੇ ਲਾਉਣ ਚ ਫਸਟ ਆਉਂਦੀ ਸੀ। ਆਈ ਲਵ ਧਰਨਾ। ਇਹਨੂੰ ਮੈਂ ਪਹਿਲੀ ਵਾਰ ਧਰਨੇ ਚ ਹੀ ਦੇਖਿਆ ਸੀ। ਅੱਛਾ, ਤੇ ਤੂੰ ਮੇਰੇ ਪੁੱਤ ਨੂੰ ਧਰਨਾ ਦੇ ਕੇ ਫਸਾਇਆ? ਨਹੀਂ ਜੀ, ਧਰਨਾ ਤਾਂ ਮੈਂ ਪਹਿਲਾਂ ਲਾਇਆ ਹੋਇਆ ਸੀ, ਪੁੱਤ ਨੂੰ ਤੁਹਾਡਾ ਬਾਅਦ ਚ ਫਸਣ ਲਈ ਆਇਆ। ਦਰਅਸਲ ਉਹ ਤਾਂ ਮੈਂ ਧਰਲੇ ਨਾਲ ਸਿੱਖਣਾ ਚਾਹੁੰਦਾ ਸੀ ਨਾ। ਬੰਦ ਕਰ ਆਪਣੀਆਂ ਜਬਲੀਆਂ, ਤੂੰ ਮੈਨੂੰ ਇਹ ਦੱਸ ਕਿ ਵਿੱਕੀ ਕਿੱਥੇ ਆ? ਕੀ ਕਰਾਉਣਾ ਵਿੱਕੀ ਤੋਂ? ਚਿੱਤਰ ਮਾਰਨੇ ਆ। ਡੈਡੀ ਜੀ ਉਹਦੀ ਕੀ ਲੋੜ ਹੈ? ਚੰਗਾ ਨੀ ਨਾ ਲੱਗਦਾ ਵੀ ਆਦਮੀ ਬਾਹਰੋਂ ਵੀ ਛਿੱਤਰ ਖਾ ਕੇ ਆਵੇ ਤੇ ਫਿਰ ਘਰੇ ਆ ਕੇ ਵੀ ਛਿੱਤਰ ਖਾਵੇ। ਤੇ ਉਹ ਬਾਹਰੋਂ ਛਿੱਤਰ ਖਾ ਕੇ ਆਊਗਾ? ਆਉਂਦਾ ਹੀ ਹੋਣਾ, ਤੁਸੀਂ ਆਪ ਹੀ ਵੇਖ ਲਿਓ। ਕੀ ਹੋ ਗਿਆ ਮੇਰੇ ਲਾਲ ਨੂੰ? ਖੂਨ ਪੀ ਜਾਵੇ ਉਹਨਾਂ ਦਾ, ਮਰ ਜਾਣਾ ਆਉਂਦਾ ਦਾ ਸਾਰਾ ਕਢਾਇਆ। ਕੀ ਹੋਇਆ, ਕਿਹੜੇ ਕੁੱਟਿਆ ਤੈਨੂੰ? ਇੱਕ ਕੁੜੀ ਦੇ ਭਰਾਵਾ ਮੈਨੂੰ ਕੁੱਟਿਆ, ਦੂਜੇ ਵਾਲਿਆਂ ਨੇ ਤੂੰ ਤਾਂ ਕੁੱਟਿਆ। ਵੈਸੇ ਮਾਲਕੋ ਉਸ ਕੁੜੀ ਦੇ ਕਿੰਨੇ ਭਰਾ ਸੀ ਜਿਨ੍ਹਾਂ ਤੁਹਾਨੂੰ ਕੁੱਟਿਆ? ਕੁੱਟਣ ਵਾਲੇ ਤੇ ਚਾਰ ਹੀ ਸੀ, ਦੋ ਤਿੰਨ ਹਾਲੇ ਹੋਰ ਪਏ ਸੀ। ਵੈਸੇ ਮਾਲਕੋ ਤੁਸੀਂ ਉਸ ਕੁੜੀ ਨਾਲ ਪੰਗਾ ਹੀ ਕਿਉਂ ਲਿਆ? ਛੇ ਸੱਤ ਭਰਾ ਸੀ। ਮੈਨੂੰ ਕੀ ਪਤਾ, ਉਹਦੇ ਪਿਓ ਨੇ ਫੈਮਿਲੀ ਪਲੈਨਿੰਗ ਨਹੀਂ ਕੀਤੀ। ਆਹੋ, ਪਹਿਲਾਂ ਕੁੜੀ ਨੂੰ ਪੁੱਛ ਲੈਣਾ ਸੀ। ਭੈਣ ਜੀ ਤੁਹਾਨੂੰ ਛੇੜਨ ਨੂੰ ਦਿਲ ਕਰਦਾ ਪਰ ਪਹਿਲਾਂ ਇਹ ਦੱਸ ਦੇ ਤੁਹਾਡੇ ਭਰਾ ਕਿੰਨੇ ਕਾ? ਓ ਲਾਣਤੀ, ਓ ਜਦੋਂ ਛਿੱਤਰ ਪੈ ਰਹੇ ਹੁੰਦੇ ਆ ਨਾ, ਚਾਰ ਪੰਜ ਭਰਾ ਤਾਂ ਟੁਰੇ ਜਾਂਦੇ ਵੱਜ ਜਾਂਦੇ ਹੁੰਦੇ ਆ ਛਿੱਤਰ ਮਾਰਨ ਦੇ ਚੱਕਰ 'ਚ। ਲੈ ਮੈਂ ਵੀ ਭਰਾ ਵਾਂ, ਸਾਡੇ ਮਾਲਕਾਂ ਨੂੰ ਜਾਣਦੇ ਨੀ, ਇਸ ਕੰਮ ਦਾ ਸਾਡੇ ਮਾਲਕਾਂ ਨੂੰ ਪੂਰਾ ਤਜਰਬਾ। ਡੈਡੀ ਕਿਤੇ ਤੁਸੀਂ ਵੀ ਮੰਮੀ ਦਾ ਚੁੱਪ ਕਰ ਰਹੇ ਹਮਖਾ, ਪੁਰਾਣੇ ਜ਼ਖਮ ਖਰੀਦੀ ਜਾਂਦਾ। ਪੁਰਾਣੇ ਜ਼ਖਮਾਂ ਨੂੰ ਬਾਅਦ ਚ ਰੋਲਿਓ, ਪਹਿਲਾਂ ਮੇਰੇ ਤਾਜ਼ੇ ਤੇ ਨਵੇਂ ਜ਼ਖਮਾਂ ਦਾ ਇਲਾਜ ਕਰੋ। ਡੈਡੀ ਜੇ ਹੁਕਮ ਹੋਵੇ ਤਾਂ ਡਾਕਟਰ ਨੂੰ ਬੁਲਾਵਾਂ? ਆਹੋ ਬੁਲਾ ਲਾ ਡਾਕਟਰ ਨੂੰ, ਪੁਲਿਸ ਨੇ ਆਪੇ ਨਾਲ ਲੈ ਆਉਣਾ। ਨਾ ਬੁਲਾਓ ਨਾ ਡਾਕਟਰ ਨੂੰ ਨਾ ਪੁਲਿਸ ਨੂੰ, ਜੇ ਬੁਲਾਣਾ ਹੀ ਹੈ ਨਾ ਮੇਰੀ ਮਾਂ ਨੂੰ ਬੁਲਾਓ। ਆਹੋ ਮੈਂ ਬੀਬੀ ਜੀ ਨੂੰ ਬੁਲਾ ਕੇ ਲਿਆਉਣਾ, ਉਹਨਾਂ ਚ ਦੋਨੇ ਗੁਣ ਵਾ, ਡਾਕਟਰ ਵਾਲੇ ਵੀ ਤੇ ਪੁਲਿਸ ਵਾਲੇ ਵੀ। ਹਾਏ ਮੇਰਾ ਲਾਲ, ਮਾਰ ਮਾਰ ਕੇ ਨੀਲਾ ਖਤਮ ਹੋਇਆ ਨੀ? ਮੰਮੀ ਇਹ ਤੇ ਸੱਚੀ ਸਾਰਾ ਨੀਲਾ ਹੋਇਆ ਪਿਆ। ਮਾਰਨਾ ਹੀ ਸੀ ਨਾ ਉਹਨਾਂ ਨੇ, ਸ਼ੁਕਰ ਕਰੋ ਕਿ ਨੀਲ ਹੀ ਪਾਏ ਆ, ਸਾਰੇ ਦਾ ਸਾਰਾ ਨੀਲਾ ਨਹੀਂ ਕਰ ਛੱਡਿਆ। ਪਰ ਡੈਡੀ ਜੀ ਮਾਰਨ ਦਾ ਵੀ ਇੱਕ ਤਰੀਕਾ ਹੁੰਦਾ ਨਾ? ਬੜੇ ਬਦਤਮੀਜ਼ ਵਾ ਯਾਰ ਜੀ, ਮੰਮੀ ਤਰੀਕਾ ਤੇ ਉਹਨਾਂ ਨੇ ਵੇਖਿਆ ਕੋਈ ਨਹੀਂ, ਜਾਤੀ ਹੈ ਨਾ ਉਹਦੇ ਨਾਲ। ਮੰਮੀ ਜੀ ਇੱਥੇ ਜਾਤੀ ਵਾਲੀ ਕਿਹੜੀ ਗੱਲ ਆ, ਹੁਣ ਜਿਹਦੀ ਭੈਣ ਨੂੰ ਛੇੜੂਗਾ ਅਗਲਾ ਜਾਤੀ ਨਹੀਂ ਕਰੂਗਾ ਹੋਰ ਕੀ ਕਰੂਗਾ? ਨਾ ਨਾ ਕਾਕਾ, ਉਹਨਾਂ ਦਾ ਫਰਜ਼ ਬਣਦਾ ਸੀ ਇਹਨੂੰ ਪਿਆਰ ਨਾਲ ਆਪਣੇ ਕੋਲ ਬੁਲਾਉਂਦੇ, ਸਤਿਕਾਰ ਨਾਲ ਬਿਠਾਉਂਦੇ, ਇਹਨੂੰ ਠੰਡਾ ਗਰਮ ਪਿਲਾਉਂਦੇ, ਇਹਦੀ ਸੇਵਾ ਕਰਦੇ ਤੇ ਫਿਰ ਇਹਨੂੰ ਕਹਿੰਦੇ ਲਓ ਭਾਜੀ ਹੁਣ ਸਾਡੀ ਭੈਣ ਨੂੰ ਛੇੜੋ। ਕਾਸ਼ ਡੈਡੀ ਕਿਤੇ ਇਦਾਂ ਹੀ ਹੁੰਦਾ। ਨੀਲੂ। ਹਾਂਜੀ ਡੈਡੀ ਜੀ। ਪੁੱਤ ਜ਼ਰਾ ਡਾਂਗ ਫੜਾ ਤਾ, ਮੈਨੂੰ ਮੈਂ ਦੱਸਾਂ ਵੀ ਕਿੱਥੇ ਇੱਦਾਂ ਹੁੰਦਾ। ਲੜਦੀਆਂ ਸ਼ਰਮ ਹੀ ਲਾ ਕੇ ਰੱਖ ਛੱਡੀ ਆ ਤੂੰ, ਮਰਨ ਕਰਨ ਨੂੰ ਪਿਆ ਤਾਂ ਹੱਲ ਵੀ ਧਿਆਨ ਉੱਥੇ। ਚੁੱਪ ਕਰਕੇ ਬਹਿ ਜਾਓ, ਐਵੇਂ ਦੱਬ ਕੇ ਨਾ ਮਾਰੋ ਮੇਰੇ ਮੁੰਡੇ ਨੂੰ। ਪੁੱਤ ਮੈਂ ਰੋਟੀ ਲਾ ਦਿੰਦੀ, ਤੇਰੀ ਨੀਂਦ ਹੌਲੀ ਹੌਲੀ ਠੀਕ ਹੋ ਜਾਣ। ਸ਼ਾਰਟ ਕੱਟ ਨਾ ਮਾਰੀ ਮੰਮੀ, ਓਏ ਰੋਟੀ ਇਧਰੋਂ ਨਹੀਂ ਇਧਰੋਂ ਖਾਈ ਦੀ ਏ। ਤੁਸੀਂ ਛੋਟੂ ਨੂੰ ਉਦੋਂ ਹੀ ਆਵਾਜ਼ ਮਾਰਨੀ ਹੁੰਦੀ ਹੈ ਜਦੋਂ ਮੈਂ ਮਾਰਨੀ ਹੁੰਦੀ ਹੈ। ਜ਼ਿਆਦਾ ਮੂੰਹ ਨਾ ਖੋਲ,
ਮੈਂ ਇਸ ਘਰ ਦੀ ਮਾਲਕਣ ਆ। ਉਹ ਮੇਰਾ ਨੌਕਰ, ਜਦੋਂ ਮੇਰਾ ਜੀ ਕਰੂਗਾ ਉਦੋਂ ਬੁਲਾਉਂਗੀ। ਤੈਨੂੰ ਕੀ ਤਕਲੀਫ ਹੈ? ਜਾ ਜਾ ਕੇ ਡਾਕਟਰ ਨੂੰ ਭੇਜ। ਨਹੀਂ ਭੇਜਦੀ। ਲੈ ਪਾ ਲਿਆ ਪੰਗਾ। ਮੈਂ ਤਾਂ ਚੱਲਿਆ ਭਰਾ। ਕਿਵੇਂ ਨੀ ਭੇਜਦੀ ਛੋਟੂ ਨੂੰ? ਮੈਂ ਦੇਖਦੀ ਆ ਨਾਲੇ ਇਹਨੂੰ ਨਾਲੇ ਛੋਟੂ। ਜੀ ਬੀਬੀ ਜੀ, ਸਫਾਈ ਅਭਿਆਨ ਸ਼ੁਰੂ ਕਰਾਂਗੇ, ਸ਼ੁਰੂ ਕਰ। ਠੀਕ ਹੈ ਬੀਬੀ ਜੀ। ਛੋਟੂ। ਹਾਂਜੀ ਬੀਬੀ। ਇਧਰ ਛੋਟੂ। ਕੀ ਬੀਬੀ ਜੀ? ਤੈਨੂੰ ਪਹਿਲਾਂ ਬੁਲਾਇਆ ਕਿੰਨੇ ਸੀ? ਤੁਸੀਂ ਬੀਬੀ ਜੀ। ਛੋਟੂ, ਘਰ ਦੀ ਮਾਲਕਣ ਕੌਣ ਹੈ? ਤੁਸੀਂ ਬੀਬੀ ਜੀ। ਛੋਟੂ। ਬੀਬੀ ਜੀ, ਪਹਿਲਾਂ ਮੇਰਾ ਕੰਮ ਕਰਕੇ ਜਾ। ਠੀਕ ਹੈ ਬੀਬੀ ਜੀ। ਛੋਟੂ, ਮੇਰਾ ਕੰਮ ਜ਼ਿਆਦਾ ਜ਼ਰੂਰੀ ਹੈ। ਐਵੇਂ ਗੁੱਸਾ ਕਰ ਕਰਕੇ ਆਪਣਾ ਬੀਬੀ ਵਧਾਈ ਜਾਂਦੇ ਆ, ਮੇਰਾ ਸਾਹ ਫੜਾਈ ਜਾਂਦੇ ਆ। ਪਹਿਲਾਂ ਕੰਮ ਤੇ ਦੱਸੋ ਕੀ ਆ? ਆ ਲੈ ਫੜ ਰੋਟੀ, ਗਲੀ ਚ ਕਾਲਾ ਕੁੱਤਾ ਭਰ ਕੇ ਉਹਨੂੰ ਪਾ ਕੇ ਆ। ਅੱਛਾ ਅੱਛਾ, ਉੱਥੇ ਰਾਤ ਦੇ ਸ਼ਾਮ ਨੂੰ ਪਾ ਦੇਣਗੇ। ਸ਼ਾਮ ਨੂੰ ਵੀ ਹੁਣੇ ਪਾ ਕੇ ਆ। ਸ਼ਾਮ ਨੂੰ ਨਾ, ਜਿਹੜੀ ਉਹਨਾਂ ਦੀ ਨੌਕਰਾਣੀ ਆ, ਉਹਨਾਂ ਦੇ ਕਾਲੇ ਕੁੱਤੇ ਨੂੰ ਸੈਰ ਕਰਾਉਣ ਲਈ ਆਪਣੇ ਘਰ ਦੇ ਮੋਹਰੇ ਦੀ ਲੱਗਦੀ ਹੁੰਦੀ ਆ, ਉਦੋਂ ਪਾ ਦੇਵਾਂਗੇ। ਨਾ ਗਲੀ ਚ ਹੋਰ ਬਥੇਰੇ ਕਾਲੇ ਕੁੱਤੇ ਆ, ਉਹਨਾਂ ਨੂੰ ਖਵਾਇਆ। ਅੱਛਾ ਕੀ ਗੱਲ ਬੀਬੀ ਜੀ, ਏਦਾਂ ਵੀ ਉਹਨਾਂ ਚੋਂ ਮੇਰਾ ਕੋਈ ਕੁੱਤਾ ਵਾਗ ਵੀ? ਤੇ ਗੁਆਂਢੀਆਂ ਦਾ ਕੁੱਤਾ ਤੇਰਾ ਰਿਸ਼ਤੇਦਾਰ ਲੱਗਦਾ ਹੈ? ਰਿਸ਼ਤੇਦਾਰ ਤੇ ਨਹੀਂ ਮੇਰਾ ਕੁੱਤਾ ਕੋਈ ਲੱਗਦਾ, ਪਰ ਜਾਂ ਹੈ ਹੀ ਤੁਸੀਂ ਆ ਚੋਪੜੀਆਂ ਚੋਪੜੀਆਂ ਰੋਟੀਆਂ ਕਾਲੇ ਕੁੱਤੇ ਨੂੰ ਪਾਉਂਦੇ ਰਹੇ ਨਾ, ਤਾਂ ਇੱਕ ਨਾ ਇੱਕ ਦਿਨ ਉਹਨਾਂ ਦੀ ਨੌਕਰਾਣੀ ਨਾਲ ਮੇਰੀ ਰਿਸ਼ਤੇਦਾਰੀ ਕੋਈ ਨਾ ਕੋਈ ਬਣ ਜਾਣੀ ਜੇ। ਵੈਰੀ ਗੁੱਡ ਛੋਟੂ, ਤੂੰ ਕੰਮ ਸ਼ਾਮੀ ਕਰੀ, ਪਹਿਲਾਂ ਮੇਰਾ ਕੰਮ ਕਰ। ਮੈਨੂੰ ਤਾਂ ਬਾੜੇ ਬਾਣੋ ਹਟ ਜਾ। ਬੀਬੀ ਜੀ, ਐਵੇਂ ਗੁੱਸਾ ਕਰ ਕਰਕੇ ਨਾ ਆਪਣਾ ਬੀਪੀ ਨਾ ਵਧਾਇਆ ਕਰੋ, ਮੈਂ ਵੈਸੇ ਵੀ ਤੁਹਾਡੇ ਆਖੇ ਪਹਿਲਾਂ ਲੱਗਣਾ ਸੀ। ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਤੈਨੂੰ, ਤੂੰ ਕੁੱਤਾ ਹੈ ਕੁੱਤਾ। ਬੀਬੀ ਜੀ, ਜੇ ਗੱਲ ਸਮਝ ਆ ਹੀ ਗਈ ਆ, ਤੁਸੀਂ ਫੇਚਲ ਕਰਨ ਦੀ ਕੀ ਲੋੜ ਆ? ਆ ਰੋਟੀ ਤਾਲੇ ਕੁੱਤੇ ਨੂੰ ਪਾਉਣ ਦੀ ਬਜਾਏ ਰੋਜ਼ ਤੁਸੀਂ ਮੈਨੂੰ ਹੀ ਪਾ ਦਿਆ ਕਰੋ। ਨਾ ਮੰਮੀ ਜੀ, ਮੈਨੂੰ ਗੱਲ ਤਾਂ ਦੱਸੋ ਕੀ ਹੋਈ ਹੈ? ਤੈਨੂੰ ਬਹੁਤ ਹੀ ਹਮਦਰਦੀ ਕਰਨ ਦੀ ਲੋੜ ਨੀ, ਤੂੰ ਜਾ ਕੇ ਬੈਠ ਉਹਦੇ ਕੋਲੇ, ਆਪਣੀ ਜਨਾਨੀ ਕੋਲ। ਨਾ ਮੈਨੂੰ ਸਮਝ ਨੀ ਆਉਂਦੀ, ਮੈਂ ਉਹਦੇ ਕੋਲ ਜਾਣਾ, ਉਹ ਮੈਨੂੰ ਕਹਿ ਦਿੰਦੀ ਹੈ ਤੂੰ ਜਾ ਕੇ ਆਪਣੀ ਮਾਂ ਕੋਲ ਬੈਠ, ਮੈਂ ਤੁਹਾਡੇ ਕੋਲ ਆਉਣਾ, ਤੁਸੀਂ ਕਹਿ ਦਿੰਦੇ ਹੋ ਆਪਣੀ ਜਨਾਨੀ ਕੋਲ ਬੈਠ, ਮੈਨੂੰ ਸਮਝ ਨੀ ਆਉਂਦੀ ਮੈਂ ਕਰਾਂ ਤਾਂ ਕਰਾਂ ਕੀ। ਧੀਰਜ ਪੁੱਤਰ, ਮੰਮੀ ਠੀਕ ਕਹਿੰਦੀ ਹੈ। ਪੈਰੀ ਪਹਿਨਾ ਆਂਟੀ ਜੀ। ਉਹ ਬਾਅਦ ਚੋਂ ਪਹਿਲੀ, ਪਰ ਪਹਿਲਾਂ ਉਹ ਕਰ ਜੋ ਮੰਮੀ ਕਹਿੰਦੀ ਹੈ, ਜਾ ਕੇ ਨੀਲੂ ਕੋਲ ਬੈਠ, ਉਹਦੇ ਤੇ ਨਜ਼ਰ ਰੱਖਿਆ ਕਰ, ਜ਼ਮਾਨਾ ਬਹੁਤ ਮਾੜਾ ਆ ਗਿਆ। ਨਾ ਹੋਇਆ ਕੀ? ਅਖਬਾਰ ਨੀ ਪੜੀ ਲੱਗਦੀ, ਐਡੀ ਵੱਡੀ ਖਬਰ ਲੱਗੀ ਹੈ, ਚੰਗੇ ਭਲੇ ਘਰ ਦੀ ਨੂੰ ਨੌਕਰ ਨਾ ਦੌੜ ਗਈ। ਨਾ ਮਤਲਬ ਦੌੜ ਹੀ ਗਈ ਹੈ? ਜਾਂਦੀ ਹੋਈ ਸਾਰੇ ਪੈਸੇ ਗਹਿਣੇ ਤੇ ਕੱਪੜੇ ਸਭ ਕੁਝ ਨਾਲ ਲੈ ਗਈ। ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਹੋ ਕਿਉਂ ਨਹੀਂ ਸਕਦਾ? ਹੋਇਆ, ਲੈ ਅਖਬਾਰ ਪੜ੍ਹ। ਨੀਲੂ, ਨੀਲੂ, ਟੁੱਟਿਆ ਮਾਥਾ ਯਾਰਾ ਮੈਨੇ ਕਹਾ ਕਰ ਦੀ, ਅਬ ਕੈ ਦਾਰੂ ਪੀ ਜਾਂਦੇ ਵੀ ਮੈਨੇ ਤੇਰੀ ਬਾਹ ਪਕੜ ਲਈ, ਤਿਆਰੀ ਕਰ ਲਈ, ਟੁੱਟੇ ਨਾ ਹਾਂ ਕਰ ਲਈ, ਨੀਲੂ ਕਰ ਲਈ ਅਬ ਤੱਕ। ਨੀਲੂ, ਨਹੀਂ ਇਹ ਨਹੀਂ ਹੋ ਸਕਦਾ। ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ, ਐਵੇਂ ਨਹੀਂ ਆ ਛੋਟੂ ਮੈਨੂੰ ਹਰ ਕੰਮ ਤੋਂ ਜਵਾਬ ਦਿੰਦਾ, ਉਹਦੇ ਮਗਰ ਦੌੜਿਆ ਦੌੜਿਆ ਫਿਰਦਾ। ਮੰਮੀ ਜੀ ਕੁਛ ਕਰੋ। ਮੈਨੂੰ ਪਤਾ ਹੈ, ਮੈਨੂੰ ਹੀ ਕੁਛ ਕਰਨਾ ਪਊ, ਤੂੰ ਤਾਂ ਕੁਛ ਕਰਨ ਜੋਗਾ ਨਹੀਂ, ਘੱਟੋ ਘੱਟ ਆਪਣੀ ਆਂਟੀ ਦਾ ਥੈਂਕ ਯੂ ਤਾਂ ਕਰ ਦੇ। ਉਹ ਮੇਰੇ ਥੈਂਕ ਯੂ ਨੂੰ ਛੱਡੋ, ਤੁਸੀਂ ਨੂੰ ਬਚਾਓ ਆਪਣੀ, ਮੈਂ ਤਾਂ ਨੌਕਰ ਰੱਖਿਆ ਹੀ ਨਹੀਂ, ਮੇਰੀ ਨੂੰ ਤਾਂ ਭੱਜਣੋ ਰਹੀ, ਤੁਸੀਂ ਆਪਣੇ ਬਾਰੇ ਸੋਚੋ। ਮੰਮੀ ਜੀ ਇਹ ਛੋਟੂ ਨੂੰ ਕੱਢੋ। ਤੇ ਫਿਰ ਘਰ ਦਾ ਕੰਮ ਕੌਣ ਕਰੂ? ਸਾਰਾ ਕੰਮ ਮੈਂ ਕਰ ਲੂੰਗਾ, ਭਾਂਡੇ ਮਾਂਜ ਲੂ, ਕੱਪੜੇ ਧੋਰੂ, ਸਭ ਕੁਝ ਮੈਂ ਕਰ ਲੂੰਗਾ। ਇਹਦੇ ਚ ਕੀ ਆ, ਇੱਕ ਨੌਕਰਾਣੀ ਰੱਖ ਲਓ। ਹਾਂ, ਹੁਣ ਲੱਭ ਗਿਆ ਹੱਲ। ਲੱਭ ਗਿਆ ਨਾ, ਹੁਣ ਮੈਂ ਚੱਲਦੀ ਹਾਂ, ਮੇਰੀ ਨੂੰਹ ਨੇ ਵੀ ਅੱਜ ਪੇਕਿਆਂ ਤੋਂ ਵਾਪਸ ਆ ਜਾਣਾ। ਮੰਮੀ ਜੀ ਜਲਦੀ ਕੁਛ ਕਰੋ। ਸੱਸ ਪੁੱਤ ਤੂੰ ਫਿਕਰ ਹੀ ਨਾ ਕਰ, ਵੇਖੀ ਮੈਂ ਕੀ ਕਰਦੀ ਆ, ਛੋਟੂ ਤਾਂ ਗਿਆ ਹੁਣ। ਛੋਟੂ ਜੀ, ਬੀਬੀ ਜੀ ਚੱਕ ਸਮਾਨ, ਨਿਕਲ ਬਾਹਰ। ਛੋਟੂ ਵੇਖ
छोटू पानी लेके आ सबली। सब पानी रुको नैनी मैं छोटी। छोटू कितने है? नीलू तू छोटू नू की कहना, पानी पीना सी पानी आ गया, पावे छोटू लिया पावे छोटी, की फर्क पैंदा डार्लिंग? तू क्यों हसी है नी? सब तानू डार्लिंग कह रहे ने ना। ते मैं ना दी डार्लिंग हां। इन्हें दी मोह डार्लिंग कहना कितना चंगा लगदा ना। सच्ची तू सारे नू डार्लिंग क्या करो नाले मेनू भी। ओके नो प्रॉब्लम। ओके खबरदार मेरे तो इलावा किसी नू डार्लिंग क्या तू की है? मैं तोड़ी नवी नौकरानी। शट अप तेनू रखिया किन्नी है? मैं रखिया दस की गल है। छोटू का की कीता है? ओनू अचार पाके धुप्पे रखिया। तेनू छोटू दा बड़ा फिकर है ना, ओनू कड्डन दी की लोड़ सी? डार्लिंग शट अप। छोटू नू तां कदे शट अप नहीं किया, इहनू गल गल ते शट अप कहनी है। ओ तेनू चमचागिरी करदा सी ना इस करके। ए मेरा शट अप है, मैं किसी नू कहां मैं किसी नू ना कहां, किसी नू की तकलीफ है? ए मेरा घर है, मैं इस घर दी मालकिन हां, मैं भावे छोटू नू रखा भावे छोटी नू, किसी नू की तकलीफ है? सुन लिया जी। हां एक बार डार्लिंग कहो ना। शट अप। कि हम तुम चोरी से बंधे एक डोरी से जइयो कहां ए हुजूर। नीलो कमलेश। हां कमलेश। कमलेश इस बार तू बहुत दिन लाके आई है अपने पेके, तेनू पता है तेरी सास ना रोज आके मेरी मम्मी जी को बह जाती थी, पता नहीं की खुसर फुसर कर दिया रही। तू फिकर ना कर, हुन नहीं आंदी, हुन मैं आ गई है ना, हुन कोई खुसर फुसर नहीं होने लगी। तू सुना तेरी सास ठीक है कि नहीं, कि ओवे दी ओवे हिटलर दी हिटलर। मेरी मम्मी जी का कुछ नहीं हो सकता, अपनी चौधरी झाड़ते रहते हैं 24 घंटे, कल फड़ के साडा छोटू कढ़ता। छोटू कौन? तुहाडा नौकर? आहो फिर तो तू कम कर दी मरेंगी। नहीं नहीं ऐ तो नौकरानी रख ली छोटी। छोटी किन्नी की छोटी है? ऐ तो पूरी जवान ते सोनी है, नाम दे छोटी है। बस फिर तो तू गई कमो। क्यों क्यों? तेनू नहीं पता ओ वर्मा टब्बर दी कहानी, बैंक वाले वर्मे ने की कीता सी, नौकरानी नाल ही चक्कर चलिया सी ओदा, ते फिर सुनीता नु घरों कढ़ता ते ओदे नाल जाके बिहार सैटल हो गया। ਮੈਨੂੰ ਯਾਦ ਆ ਗਿਆ ਉਹਦੀ ਰੁੜਗੀ ਨੌਕਰਾਣੀ ਵੀ ਮੇਰੀ ਨੌਕਰਾਣੀ ਵਰਗੀ ਵਾਵਾ ਸੋਹਣੀ ਤੇ ਜਵਾਨ ਸੀ। ਤੇ ਬਸ ਫਿਰ ਹੁਣ ਨਜ਼ਰ ਰੱਖੀ ਧੀਰਜ ਭਾਜੀ ਤੇ, ਕਿਤੇ ਤੇਰੀ ਛੋਟੀ ਡੋਰੇ ਨਾ ਪਾਉਂਦੀ ਫਿਰੇ ਉਹਨਾਂ ਤੇ। ਮੈਨੂੰ ਤਾਂ ਲੱਗਦਾ ਕਿ ਇਹਨਾਂ ਦਾ ਖੇਡ ਸ਼ੁਰੂ ਹੋ ਗਿਆ। ਮਰ ਜਾਣੀ ਡਾਰਲਿੰਗ ਡਾਰਲਿੰਗ ਕਰਕੇ ਕਿਧਰੇ ਮੇਰੇ ਧੀਰਜ ਨਾਲ ਡਾਰਲਿੰਗ ਡਾਰਲਿੰਗ ਖੇਡਣੀ ਨਾ ਡੈ ਪਵੇ। ਇਹ ਬਸ ਨੌਕਰਾਣੀ ਏਦਾਂ ਹੀ ਨਾ ਮਰਦਾਂ ਨੂੰ ਫਸਾ ਕੇ ਘਰ ਬਾਹਰ ਲੁੱਟ ਲੈ ਜਾਂਦੀਆਂ ਹੁੰਦੀਆਂ। ਹੁਣ ਧੀਰਜ ਭਾਜੀ ਤੇ ਨਿਗਾਹ ਰੱਖੀ ਤੇ ਨਾਲੇ ਆਪਣੀ ਛੋਟੀ ਤੇ ਵੀ ਹੋਰ ਕਿਤੇ। ਜਦੋਂ ਤੁਸੀਂ ਡਾਰਲਿੰਗ ਡਾਰਲਿੰਗ ਕਹਿੰਦੇ ਹੋ ਨਾ ਮੈਨੂੰ ਬੜੇ ਸੋਹਣੇ ਲੱਗਦੇ ਹੋ, ਕਦੀ ਮੈਨੂੰ ਵੀ ਡਾਰਲਿੰਗ ਕਹਣਾ। ਮੈਨੂੰ ਨੂੰ ਸਮਝ ਨਾ ਵੀ ਉੱਪਰ ਉੱਪਰ ਡਾਰਲਿੰਗ ਡਾਰਲਿੰਗ ਕਰਦਾ, ਪਰ ਤੈਨੂੰ ਤਾਂ ਮੈਂ ਦਿਲੋਂ ਕਹੂੰਗਾ। ਤੁਸੀਂ ਸੱਚੇ ਦਿਲੋਂ ਮੈਨੂੰ ਚਾਹੁੰਦੇ ਹੋ? ਹਾਂ ਜੇ ਯਕੀਨ ਨਹੀਂ ਆਉਂਦਾ ਨਾ ਆਪਾਂ ਘਰੋਂ ਭੱਜ ਚੱਲਦੇ ਹਾਂ ਤੇ ਯੂਪੀ ਜਾ ਕੇ ਸੈਟਲ ਹੋ ਜਾਂਦੇ ਹਾਂ। ਕੀ ਹੋਇਆ? ਹਜੇ ਤੱਕ ਤਾਂ ਕੁਛ ਨਹੀਂ ਹੋਇਆ ਪਰ ਹੁਣ ਜ਼ਰੂਰ ਹੋਊਗਾ। ਛੋਟੀ। ਹਾਂ ਜੀ ਬੀਬੀ ਜੀ। ਚੱਕ ਸਮਾਨ ਨਿਕਲ ਬਾਹਰ। जाओ मेनू अपना बचा करना आंदा है, तुसी छोटू नू कड्या। छोटी वापस आऊगी। छोटू वापस आएगा। छोटी वापस आऊगी। छोटू छोटी छोटू छोटी छोटू छोटी छोटू छोटी। फाउल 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 फाउल। चलो वापस वापस चलो। ए मेरा करा मेरी मर्जी चलेगी। मेरी मर्जी चलूगी। मेरी मर्जी चलूगी। मेरी मर्जी चलूगी। मैं कहनी मेरी मर्जी चलूगी। मेरी मर्जी चलूगी। मेरी चलूगी। मेरी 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 मेरी। मैनू तो पहले ही पता था।
ਨੂੰ ਸੱਸ ਦੀ ਲੜਾਈ ਚ ਆਦਮੀ ਦਾ ਇਹੀ ਹਸ਼ਰ ਹੁੰਦਾ। ਮੇਰਾ ਪਿਛਲੇ 30 ਸਾਲ ਦਾ ਤਜਰਬਾ। ਤੁਸੀਂ ਦਫਾ ਕਰੋ, ਚਾਲੂ ਰਹੋ, ਅਟੈਕ। ਤੁਸੀਂ ਨਾ ਮੈਨੂੰ ਕੱਲੀ ਨਾ ਸਮਝਣਾ। ਜਾ ਬੁਲਾਵਾ ਜਿਹੜੇ ਟੱਬਰ ਨੂੰ ਬੁਲਾਉਣੀ ਹੈ। ਟੱਬਰ ਤੇ ਨਹੀਂ ਜਾਣਾ। ਜਾਊਂਗੀ, ਮੇਰੀ ਮਰਜ਼ੀ ਹੈ। ਤੇਰਾ ਟੱਬਰ ਦਾ ਜੁੰਡਾ ਪੱਟ ਕੇ ਹੱਜ ਬਣਾ ਲੂੰਗੀ। ਮੰਮੀ ਜੀ ਚੁੱਪ ਕਰ ਜਾਓ, ਨਹੀਂ ਤਾਂ ਰੰਗ ਦਿਖਾ ਦੂੰਗੀ। ਚਾਚੇ ਆਪਣੇ ਨੂੰ ਫੋਨ ਕਰਕੇ ਹੁਣੇ ਇੱਥੇ ਬੁਲਾ ਲੂੰਗੀ। ਜਾ ਬੁਲਾਵਾ ਆਵੇ ਚਾਚੇ ਨੂੰ, ਕਰ ਲਾ ਹਿਸਾਬ ਜਿਹੜੇ ਰਹਿੰਦੇ ਨੇ। ਐਵੇਂ ਨੀ ਮੁਹੱਲੇ ਵਾਲੇ ਮੈਨੂੰ ਸੱਸ ਕਪੱਤੀ ਕਹਿੰਦੇ ਨੇ। ਚਾਚੇ ਨੂੰ ਡੈਡੀ ਜੀ ਇਹ ਕੀ ਸੀ? ਇਹ ਤਾਂ ਹੁਣ ਕਾਕਾ ਚਾਚਾ ਹੀ ਦੱਸੂ ਆ ਕੇ। ਚਾਚਾ ਜੀ ਆ ਜਾਓ। ਪਾਲੀ ਅੱਜ ਮੇਰੀ ਖੱਬੀ ਅੱਖ ਕਿਉਂ ਫਰ ਫਰ ਕਰਦੀ ਆ? ਲੱਗਦਾ ਚਾਚੂ ਤੁਹਾਨੂੰ ਨੀਲੂ ਯਾਦ ਕਰਦੀ ਆ। ਓਏ ਠੂਹੇ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ ਆ। ਹੈਲੋ ਚਾਚਾ ਜੀ। ਕੌਣ? ਨੀਲੂ? ਤੈਨੂੰ ਕਿਵੇਂ ਪਤਾ ਹੋਵੇ ਨੀਲੂ ਦਾ ਫੋਨ ਸੀ? ਤੂੰ ਹਾਲਾ ਜੋਸ਼ੀ ਆ। 10 ਮਿੰਟ ਪਹਿਲਾਂ ਵੀ ਆਇਆ ਸੀ ਚਾਚਾ ਜੀ। ਉਦੋਂ ਕਿਉਂ ਨਹੀਂ ਦੱਸਿਆ? ਚਾਚੇ ਮੈਂ ਕਿਹਾ ਸਵੇਰ ਦਾ ਟਾਈਮ ਆ, ਬੋਣੀ ਹੋਈ ਨੀ, ਗਾਹਕ ਕੋਈ ਆਇਆ ਨੀ, ਫੋਨ ਹੀ ਆਈ ਜਾਂਦੇ ਆ। ਕੋਈ ਗੱਲ ਨੀ ਪੁੱਤ, ਤੇਰੇ ਚਿੱਪ ਤਾਂ ਮੈਂ ਬਾਅਦ ਚ ਕੱਢਦਾ। ਹੋਰ ਸੁਣਾ ਨੀਲੂ, ਤੂੰ ਅੱਜ ਤੈਨੂੰ ਕਿਵੇਂ ਚਾਚੇ ਦੀ ਯਾਦ ਆ ਗਈ? ਕਿੱਦਾਂ ਚੱਲਦੀ ਆ ਤੇਰੇ ਘਰ ਦੀ ਗੱਡੀ? ਗੱਡੀ ਖੜਕ ਗਈ ਚਾਚਾ ਜੀ। ਨੀਲੂ ਇਹ ਕੁੜੇ, ਨੀਲੂ ਤੇਰਾ ਤਾਂ ਗਲਾ ਭਰਿਆ ਪਿਆ, ਕੀ ਹੋਇਆ ਤੈਨੂੰ? ਤੂੰ ਤਾਂ ਇੰਨੀ ਸਖਤ ਮਿਜਾਜ ਹੁੰਦੀ ਸੀ, ਤੇਰੇ ਤਾਂ ਕਦੇ ਪਿਆਜ਼ ਕੱਟਣ ਲੱਗੀ ਤੇ ਨਹੀਂ ਅੱਖਾਂ 'ਚ ਪਾਣੀ ਆਇਆ? ਕੋਈ ਖਾਸ ਹੀ ਗੱਲ ਲੱਗਦੀ ਆ? ਪਰ ਅਜੇ ਤਾਂ ਮਸਾਂ 4 ਸਾਲ ਹੀ ਹੋਇਆ ਤੇਰੇ ਵਿਆਹ ਨੂੰ, ਐਡੀ ਜਲਦੀ ਤੇਰੀ ਗ੍ਰੇਸੀ ਦੀ ਗੱਡੀ ਖੜ ਗਈ? ਧਿਆਨ ਨਾਲ ਚਲਾਉਣੀ ਸੀ ਚਾਚਾ ਜੀ। ਮੈਂ ਤਾਂ ਧਿਆਨ ਨਾਲ ਹੀ ਚਲਾਉਂਦੀ ਹਾਂ, ਪਰ ਇੱਕ ਘਰ 'ਚ ਵੰਡਣ ਜੋਗੀ ਸ਼ੈ ਹੈ ਜਿਹਨੂੰ ਸੱਸ ਕਹਿੰਦੇ ਨੇ, ਉਹ ਬਹੁਤ ਰੈਸ਼ ਚਲਾਉਂਦੀ ਹੈ, ਉਹਨੂੰ ਆ ਕੇ ਡਰਾਈਵਿੰਗ ਸਿਖਾਓ। ਓਏ ਤੂੰ ਚਿੰਤਾ ਨਾ ਕਰ, ਚੂਹੇ ਦਾ ਡੰਗਿਆ ਤੇ ਚਤਰੇ ਦਾ ਚੱਲਿਆ ਇੱਕ ਬਰਾਬਰ ਆ। ਸ਼ਾਇਦ ਬੀਬਾ ਤੈਨੂੰ ਯਾਦ ਹੋਵੇ, ਤੇਰੇ ਵਿਆਹ ਤੋਂ ਪਹਿਲਾਂ ਮੈਂ ਤੈਨੂੰ ਇੱਕ ਮਤ ਦੀ ਗੱਲ ਦੱਸੀ ਸੀ ਕਿ ਸਾਰੀ ਉਮਰ ਤੂੰ ਚਾਹੇ ਸਾਡੇ ਨਾਲ ਤਾਂ ਬਣਾ ਕੇ ਨਹੀਂ ਰੱਖੀ, ਪਰ ਸਹੁਰੇ ਜਾ ਕੇ ਆਪਣੀ ਸੱਸ ਨਾਲ ਜ਼ਰੂਰ ਬਣਾ ਕੇ ਰੱਖੀ। ਨਾ ਦੱਸਿਓ ਕਦੋਂ ਮੈਂ ਤੁਹਾਡੇ ਨਾਲ ਬਣਾ ਕੇ ਰੱਖੀ, ਕਦੋਂ ਮੈਂ ਤੁਹਾਡੇ ਮੂਹਰੇ ਜ਼ੁਬਾਨ ਖੋਲੀ ਹੈ, ਕਦੋਂ ਮੈਂ ਤੁਹਾਡਾ ਅਦਬ ਨਹੀਂ ਕੀਤਾ, ਕਦੋਂ ਮੈਂ ਤੁਹਾਡੇ ਮੂਹਰੇ ਬੋਲੀ ਆ? ਨਾ ਹੁਣ ਬੋਲਦੇ ਕਿਉਂ ਨਹੀਂ? ਹੁਣ ਕੀ ਸੱਪ ਸੁੰਘ ਗਿਆ? ਹੁਣ ਗੁੱਗਲ ਕਿਉਂ ਹੋ ਗਏ? ਓਏ ਬੀਬਾ ਫੋਨ ਬਾਅਦ ਚ ਕਰੀ, ਪਹਿਲਾਂ ਇਕੱਠੇ ਕਰ। ਕੀ ਆ ਫੁੱਲ ਜਿਹੜੇ ਹੁਣੇ ਹੁਣੇ ਜਵਾਨ ਚੁੱਕ ਰਹੇ ਆ? ਤੋ ਬੀਬਾ ਜੀ ਸਹਿਣਸ਼ੀਲਤਾ ਇੱਕ ਬੜਾ ਵੱਡਾ ਹਥਿਆਰ ਹੁੰਦਾ, ਜੇ ਜ਼ੁਲਮ ਸਹਿਣਾ ਨਹੀਂ ਸਿੱਖੋਗੇ ਤਾਂ ਗਾਹਾਂ ਆਪਣੀ ਨੋਹ ਤੇ ਕਿਵੇਂ ਕਰੋਗੇ? ਓਏ ਤੂੰ ਚਿੰਤਾ ਨਾ ਕਰ, ਚਤਰ ਸਿੰਘ ਬੋੜਿਆ ਲੈ। ਪਾਲੀ ਹਾਂਜੀ ਆਲਾ ਫੜ। ਚਾਚੇ ਤੁਸੀਂ ਤਾਂ ਸੱਚੀ ਆ ਗਏ। ਆਏ ਨੀਲੂ ਬੁਲਾਵੇ ਤੇ ਚਾਚਾ ਨਾ ਆਵੇ, ਇਹ ਹੋ ਸਕਦਾ? ਮਾਫ ਕਰਨਾ, ਪੈਰੀ ਪੈਣਾ ਭੁੱਲ ਗਿਆ ਸੀ। ਓਏ ਚਲੋ ਪੈਰੀ ਪੈਣਾ ਤਾਂ ਭੁੱਲ ਗਿਆ, ਕੋਈ ਗੱਲ ਨਹੀਂ, ਪਰ ਇਹ ਗੱਲ ਆ ਭੁੱਲੀ ਕਿਹੜੀ? ਕਿ ਡੂਹੇ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ ਹੈ। ਡੰਗਿਆ ਚੰਡਿਆ ਕੀ ਮਤਲਬ ਸਮਝ ਨਹੀਂ ਆਇਆ? ਮਤਲਬ ਬਾਅਦ ਚ ਸਮਝੀ, ਪਹਿਲਾਂ ਇਹ ਦੱਸ ਕਿ ਇਸ ਕੰਮ ਤੇ ਕਦੋਂ ਕਦੋਂ ਲੱਗਿਆ ਹੋਇਆ? ਕਿਹੜੇ ਕੰਮ ਤੇ? ਆਹੀ ਦਰਵਾਜ਼ਾ ਖੋਲਣ ਤੇ। ਆਪਾਂ ਅੰਦਰ ਚੱਲਦੇ ਹਾਂ। ਅੰਦਰ ਤਾਂ ਜਾਵਾਂਗੇ ਜਾਵਾਂਗੇ, ਪਰ ਇਹ ਮੇਰੀ ਗੱਲ ਦਾ ਜਵਾਬ ਨਹੀਂ। ਕਿਹੜੀ ਗੱਲ ਦਾ? ਆਹੀ ਵੀ ਗੇਟ ਤੇ ਡਿਊਟੀ ਕਦੋਂ ਦਾ ਦੇਣ ਲੱਗਿਆ? ਐਕਚੁਅਲੀ ਨੌਕਰ ਚਲਾ ਗਿਆ ਨਾ। ਨੌਕਰ ਚਲਾ ਗਿਆ ਜਾਂ ਕੱਢਤਾ? ਕੌਣ ਹੈ? ਮੇਰੇ ਨਾਲ ਗੱਲ ਕਰਾ।
ਕੀ ਗੱਲ ਘਰ ਚ ਕੋਈ ਬੰਦਾ ਹੈ ਨੀ? ਮੈਂ ਬੰਦਾ ਹੀ ਹਾਂ। ਉਹ ਤੇਰੀ ਡਿਊਟੀ ਤਾਂ ਭਲਾ ਗੇਟ ਤੇ ਲੱਗੀ ਹੋਈ ਆ ਨਾ। ਉਹ ਇਹਦੀ ਡਿਊਟੀ ਗੇਟ ਤੇ ਸਹੀ ਪਰ ਦਾਸ ਦਾ ਚਰਨਾ ਚ ਹਾਜ਼ਰ ਹੈ। ਸਤਿ ਸ੍ਰੀ ਅਕਾਲ ਜਤਨ ਸਿੰਘ ਜੀ। ਸਤਿ ਸ੍ਰੀ ਅਕਾਲ ਬਖਸ਼ੀ ਸਾਹਿਬ। ਸਤਿ ਸ੍ਰੀ ਅਕਾਲ ਕੀ ਸਾਹਿਬ। ਸਤਿ ਸ੍ਰੀ ਅਕਾਲ ਤਸ਼ਰੀਫ ਰੱਖੋ ਜਤਨ ਸਿੰਘ ਜੀ। ਸਤਿ ਸ੍ਰੀ ਅਕਾਲ ਭਰਾ ਜੀ। ਬਹੁਤ ਬਹੁਤ ਸਤਿ ਸ੍ਰੀ ਅਕਾਲ ਆ ਭੈਣ ਜੀ। ਪਰ ਤੁਸੀਂ ਆ ਧੀਰਜ ਦਾ ਕੀ ਬਣਾਤਾ? ਕੀ ਕਿਹਾ? ਚੰਗਾ ਭਲਾ ਮੁੰਡਾ ਦਰਵਾਜ਼ਾ ਖੋਲਣ ਤੇ ਲਾ। ਚਤਰ ਸਿੰਘ ਜੀ ਤੁਸੀਂ ਅਜੇ ਵੀ ਉਸੇ ਤਰ੍ਹਾਂ ਮਜ਼ਾਕੀਆ ਹੀ ਹੋ। ਨਹੀਂ, ਹੁਣ ਮੈਂ ਇਲਾਜ ਕਰਾ ਲਿਆ। ਆਪਣਾ ਇਲਾਜ ਤਾਂ ਕਰਾ ਲਿਆ, ਜਿਹਦਾ ਕਰਾ ਕੇ ਭੇਜਣਾ ਚਾਹੀਦਾ ਸੀ ਉਹਦਾ ਕਰਾਇਆ ਨਹੀਂ। ਤੁਸੀਂ ਕਿਹਦੇ ਇਲਾਜ ਦੀ ਗੱਲ ਕਰ ਰਹੇ ਹੋ ਭੈਣ ਜੀ? ਉਹ ਤੁਹਾਡੀ ਸਿਰ ਚੜੀ ਨੀਲੂ ਦਾ, ਜਿਹਦੇ ਸਿਰ ਤੇ 24 ਘੰਟੇ ਚਾਚੇ ਦਾ ਫਤੂਰ ਚੜਿਆ ਰਹਿੰਦਾ। ਇਸ ਦੁਨੀਆਂ ਵਿੱਚ ਨੀਲੂ ਦਾ ਇਸ ਚਾਚੇ ਤੋਂ ਬਿਨਾਂ ਹੋਰ ਹੈ ਵੀ ਕੌਣ? ਮਾਪੇ ਧੀਆਂ ਵਿਆਹ ਕੇ ਇਹ ਸੋਚਦੇ ਨੇ ਕਿ ਸ਼ਾਇਦ ਅਸੀਂ ਜ਼ਿੰਦਗੀ ਭਰ ਲਈ ਸੁਰਖਰੂ ਹੋ ਗਏ, ਪਰ ਉਹਨਾਂ ਨੂੰ ਵਿਚਾਰਿਆਂ ਨੂੰ ਇਹ ਨਹੀਂ ਪਤਾ ਕਿ ਧੀਆਂ ਇਕੱਲੀਆਂ ਨਹੀਂ ਜੰਮਦੀਆਂ, ਆਪਣੇ ਨਾਲ ਆਪਣੇ ਮਾਪਿਆਂ ਲਈ ਸਾਰੀ ਉਮਰ ਦੀਆਂ ਢੇਰ ਸਾਰੀਆਂ ਚਿੰਤਾਵਾਂ ਨਾਲ ਲੈ ਕੇ ਜੰਮਦੀਆਂ। ਤੇ ਦੂਜੇ ਪਾਸੇ ਸੱਸਾਂ ਮੁੰਡੇ ਤੇ ਵਿਆਹ ਤੋਂ ਪਹਿਲਾਂ 100-100 ਚਾਰ ਲਡਾਉਣਗੀਆਂ। ਨੀਲੂ ਰਾਣੀ ਆਵੇ, ਆਪੇ ਕੱਢੇ ਆਪੇ ਪਾਵੇ, ਤੇ ਹਜੇ 10 ਦਿਨ ਹੀ ਹੋਏ ਹੁੰਦੇ ਨੀਲੂ ਵਰਗੀ ਨੂੰ ਆਈ ਨੂੰ, ਜਦੇ ਨੂੰ ਉਹਦਾ ਚਾਲ ਲੱਥ ਜਾਂਦਾ, ਜਦੇ ਬਦਲ ਜਾਂਦੀ ਆ। ਬਾਬਾ ਤੇਰੀ ਜੈ, ਜਿੱਦਾਂ ਦਿੱਤੀ ਉਦਾਂ ਹੀ ਲੈ। ਨਹੀਂ, ਸਾਡੀ ਨੀਲੂ ਰਾਣੀ ਕਿੱਥੇ ਆ? ਨੀਲੂ ਨੀਲੂ ਕਿਚਨ ਚ ਹੈ। ਕਿਚਨ ਚ ਨੀਲੂ? ਓ ਪੁੱਤ ਨੀਲੂ, ਕਿੱਥੇ ਲੁਕੀ ਬੈਠੀ ਆ? ਦੇਖ ਕੌਣ ਆਇਆ ਹੈ। ਮਾਤਾ ਦਾ ਪੱਗਾ, ਬਸ ਤੂੰ ਵੀ, ਕੀ ਲੋੜ ਸੀ? ਲੋੜ ਕਿਉਂ ਨਹੀਂ ਸੀ, ਵੱਡਾ ਹਮਾਇਤੀ ਬੁਲਾ ਲਿਆ ਚਾਚਾ ਤੇਰੀ ਨੂੰਹ ਨੇ। ਆ ਜਾ ਰੇ ਅਬ ਮੇਰਾ ਦਿਲ ਪੁਕਾਰਾ, ਰੋ ਰੋ ਕੇ ਗਮ ਬਿਹਾਰਾ, ਬਦਨਾਮ ਨਾ ਹੋ ਪਿਆਰ ਮੇਰਾ, ਆ ਜਾ ਰੇ ਨੀਲੂ। ਚਾਚਾ ਜੀ ਤੁਸੀਂ ਆ ਗਏ। ਸ਼ਾਬਾਸ਼, ਆਪ ਬੁਲਾ ਕੇ ਆਪ ਪੁੱਛਦੀ ਆ ਕਿ ਤੁਸੀਂ ਆ ਗਏ। ਚਾਚਾ ਜੀ ਮੈਂ ਤਾਂ ਤੁਹਾਡੇ ਲਈ ਸਵੇਰ ਤੋਂ ਪਕੌੜਿਆਂ ਦੀ ਤਿਆਰੀ ਕਰ ਰਹੀ ਸੀ, ਆ ਵੇਖੋ ਪਕੌੜੇ ਕੱਢ ਰਹੀ ਸੀ। ਮੱਛੀਆਂ ਦੇ ਨੇ? ਮੱਛੀ ਵਾਂਗ ਤਾਂ ਤੜਫਾਈ ਪਈਆਂ ਸੱਸ ਨੇ। ਓਏ ਤੂੰ ਚਿੰਤਾ ਨਾ ਕਰ, ਹੁਣ ਤੇਰਾ ਚਾਚਾ ਆ ਗਿਆ। ਮੰਨਿਆ ਕਿ ਤੇਰੀ ਸੱਸ ਬੜੀ ਤੇਜ਼ ਤਰਾਰ ਆ, ਪਰ ਉਹਨੂੰ ਇਹ ਨਹੀਂ ਪਤਾ ਕਿ ਠੂਹੇ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ ਹੈ। ਹੁਣ ਪੈਣਗੇ ਪੜਾਕੇ। ਮੈਂ ਕਿਹਾ ਦੇਖਦੀ ਜਾ, ਮਜ਼ੇ ਵੀ ਲਿਆ ਦਿਆਂਗੇ ਤੇ ਪੜਾਕੇ ਵੀ ਪਾ ਦਿਆਂਗੇ। ਤੂੰ ਪਰਵਾਹ ਨਾ ਕਰ, ਸਭ ਕੁਛ ਕੱਸ ਕੇ ਰੱਖ ਦੂੰ, ਜੋ ਜੋ ਢਿੱਲਾ, ਗੇਅਰ ਕਲੱਚ ਬ੍ਰੇਕਾਂ ਸਭ ਕੁਛ। ਚਾਚਾ ਜੀ ਹੁਣ ਨਹੀਂ ਮੈਂ ਡਰਦੀ, ਆ ਤੁਸੀਂ ਪਕੌੜਾ ਖਾਓ। ਚਾਚਾ ਜੀ ਸਵਾਦ ਹੈ? ਬਈ ਹੋਰ ਵੀ ਸਵਾਦ ਹੁੰਦਾ ਜੇ ਕਿਤੇ ਮੱਛੀ ਦਾ ਹੁੰਦਾ। ਮੈਨੂੰ ਮੱਛੀ ਤੋਂ ਮੈਨੂੰ ਕੋਈ ਗੱਲ ਚੇਤੇ ਆ ਗਈ। ਇੱਕ ਵਾਰੀ ਇੱਕ ਧਾਰਮਿਕ ਸਥਾਨ ਤੇ ਇੱਕ ਸਰਦਾਰ ਜੀ ਨੇ ਕਿਸੇ ਲਾਲਾ ਜੀ ਨੂੰ ਢਾਇਆ ਹੋਇਆ। ਦੇ ਕਿੱਥੇ ਪੈਂਦੀ ਆ ਪਹਿਣ ਦੇ ਚਪੇੜ ਤਾ, ਦੇ ਕਿੱਥੇ ਘਸੋਨ ਪੈਂਦਾ ਪਹਿਣ ਦੇ ਥਾ, ਦੇ ਕਿੱਥੇ ਲੱਤ ਪੈਂਦੀ ਆ ਪਹਿਣ ਦੇ ਬਾ। ਮੈਂ ਸਰਦਾਰ ਜੀ ਨੂੰ ਉੱਪਰੋਂ ਉਠਾਲਿਆ, ਮੈਂ ਕਿਹਾ ਲਾਲਾ ਜੀ ਨੂੰ ਕਿਉਂ ਕੁੱਟਦੇ ਹੋ? ਕਹਿੰਦਾ ਕੁੱਟੀਏ ਨਾ ਤਾਂ ਹੋਰ ਕੀ ਕਰੀਏ, ਸਾਡੇ ਸਰੋਵਰ ਦੀਆਂ ਮੱਛੀਆਂ ਵੱਲ ਲਲਚਾਈਆਂ ਹੋਈਆਂ ਨਜ਼ਰਾਂ ਨਾਲ ਦੇਖ ਰਿਹਾ ਸੀ। ਚਲੋ ਝਾਕਦਾ ਸੀ ਝਾਕੀ ਜਾਵੇ, ਉਲਟਾ ਮੈਨੂੰ ਪਤਾ ਕੀ ਕਹਿੰਦਾ, ਕਹਿੰਦਾ ਸਰਦਾਰ ਜੀ ਕਿੱਡੀਆਂ ਮੱਛੀਆਂ ਪਲੀਆਂ ਹੋਈਆਂ ਨੇ, ਜੇ ਕਿਤੇ ਮਾਰਕੀਟ 'ਚ ਹੁੰਦੀਆਂ ਬੜੀ ਕਦਰ ਪੈਣੀ ਸੀ। ਸੋ ਮੈਂ ਇਹਨੂੰ ਸਮਝਾਉਣ ਡਿਆ ਸੀ ਕਿ ਸਾਡੇ ਸਰੋਵਰ ਦੀਆਂ ਮੱਛੀਆਂ ਨੂੰ ਮੱਛੀਆਂ ਨਹੀਂ ਕਹਿਣਾ, ਸਾਡੇ ਸਰੋਵਰ ਦੇ ਭਗਤ ਨੇ ਭਗਤ। ਲਓ ਜੀ 10 ਮਿੰਟਾਂ ਬਾਅਦ ਮੈਂ ਫਿਰ ਕੀ ਦੇਖਦਾ ਕਿ ਉਸੇ ਸਰਦਾਰ ਨੇ ਉਹੀ ਲਾਲਾ ਫੇਰ ਢਾਇਆ ਹੋਇਆ। ਮੈਂ ਫਿਰ ਸਰਦਾਰ ਨੂੰ ਉੱਪਰੋਂ ਚੱਕਿਆ, ਮੈਂ ਸਰਦਾਰ ਜੀ ਕਿਉਂ ਕੁੱਟਦੇ ਹੋ? ਕਹਿੰਦਾ ਕੁੱਟੀਏ ਨਾ ਤਾਂ ਹੋਰ ਕੀ ਕਰੀਏ, ਸਾਲਾ 10 ਮਿੰਟਾਂ ਬਾਅਦ ਆ ਕੇ ਮੇਰੇ ਕੰਨ 'ਚ ਹੌਲੀ ਦੇ ਕੇ ਪੁੱਛਦਾ ਵੀ ਸਰਦਾਰ ਜੀ ਤੁਸੀਂ ਕਦੇ ਭਗਤਾਂ ਦੇ ਪਕੌੜੇ ਖਾਂਦੇ ਆ? ਚਾਚਾ ਜੀ ਆਂਦੇ ਹੀ ਛੱਡਣੇ ਸ਼ੁਰੂ ਕਰਤੇ ਟੋਟਕੇ। ਓ ਬੀਬਾ, ਟੋਟਕੇ ਤਾਂ ਮੈਂ ਤੇਰੀ ਸੱਸ ਨੂੰ ਸੁਣਾਉਣੇ ਸੀ, ਪਰ ਲੱਗਦਾ ਤੇਰੀ ਗੱਡੀ ਦਾ ਕੋਈ ਜ਼ਿਆਦਾ ਹੀ ਬੁਰਾ ਹਾਲ ਹੈ, ਉਹਨੂੰ ਠੀਕ ਕਰਨ ਲਈ ਮੈਨੂੰ ਟੂਲ ਬਾਕਸ ਦੇ ਵਿੱਚੋਂ ਸਾਰੇ ਟੂਲ ਕੱਢਣੇ ਪੈਣੇ। ਚਾਚਾ ਜੀ ਆ ਟੂਲ ਟਾਲ ਬਾਅਦ ਚੋਂ ਕੱਢ ਲਿਓ, ਆਓ ਪਹਿਲਾਂ ਆਰਾਮ ਨਾਲ ਬਹਿ ਕੇ ਗੱਲਾਂ ਕਰਦੇ ਹਾਂ ਤੇ ਪਕੌੜੇ ਖਾਂਦੇ ਹਾਂ। ਚਲੋ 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 ਚਲੋ। ਡੈਡੀ ਮੈਨੂੰ ਤਾਂ ਡਰ ਲੱਗ ਰਿਹਾ, ਤੈਨੂੰ ਤਾਂ ਹਰ ਵੇਲੇ ਕੁਛ ਨਾ ਕੁਛ ਲੱਗਦਾ ਹੀ ਰਹਿੰਦਾ, ਕਦੀ ਤੈਨੂੰ ਭੁੱਖ ਲੱਗਦੀ ਆ, ਕਦੀ ਤੈਨੂੰ ਪਿਆਸ ਲੱਗਦੀ ਆ, ਕਦੀ ਤੈਨੂੰ ਧੁੱਪ ਲੱਗਦੀ ਆ, ਕਦੀ ਤੈਨੂੰ ਛਾਂ ਲੱਗਦੀ ਆ, ਕਦੀ ਤੈਨੂੰ ਜ਼ੁਕਾਮ ਲੱਗਦਾ, ਕਦੀ ਤੈਨੂੰ ਖਾਂਸੀ ਲੱਗਦੀ ਆ, ਕਦੀ ਤੈਨੂੰ ਬੁਲਾਉਣੇ ਲੱਗ ਜਾਂਦੇ ਆ। ਤੂੰ ਕਿਸੇ ਡਾਕਟਰ ਤੋਂ ਆਪਣਾ ਲੱਗ ਕੇ ਇਲਾਜ ਕਰਾ ਲਾ। ਇਲਾਜ ਤਾਂ ਹੁਣ ਕਰਾਉਣਾ ਹੀ ਪੈਣਾ, ਆ ਚਾਚੇ ਨੇ ਪਤਾ ਨਹੀਂ ਕਿਹੜਾ ਨਵਾਂ ਪੰਗਾ ਪਾਉਣਾ। ਹਾਂ ਵੀ ਨੀਲੂ ਹੁਣ ਸਮਝਾ ਮੈਨੂੰ ਪੂਰਾ ਕੇਸ ਕੀ ਆ। ਚਾਚਾ ਜੀ ਨਾ ਤਾਂ ਮੈਨੂੰ ਬਹੁਤੀ ਤਕਲੀਫ ਸਹੁਰੇ ਦੀ ਹੈ ਤੇ ਨਾ ਹੀ ਪ੍ਰਾਹੁਣੇ ਦੀ। ਪ੍ਰਾਹੁਣਾ ਦਾ ਨੀਲੂ ਤੇਰਾ ਮੈਂ ਦੇਖ ਲਿਆ, ਉਹਦਾ ਵਿਚਾਰਾ ਗੇਟ ਕੀਤਾ। ਬਸ ਇੱਕ ਸੱਸ ਹੀ ਹੈ ਜਿਹੜੀ ਮੇਰੀਆਂ ਅੱਖਾਂ 'ਚ ਰੜਕਦੀ ਹੈ। ਸੱਸ ਬਾਰੇ ਨੀਲੂ ਕੀ ਪੁੱਛਦੀ ਐ, ਮੈਂ ਗੁੱਸਾ ਨਾ ਕਰੀ, ਉਹ ਤਾਂ ਵਿਚਾਰਾ ਨਦੀ ਕਿਨਾਰੇ ਰੁੱਖ ਆ, ਅੱਜ ਡਿੱਗਿਆ ਭਾਵੇਂ ਭਲਕ ਡਿੱਗਿਆ। ਇਹ ਰੁੱਖ ਇੰਨੀ ਛੇਤੀ ਡਿੱਗਣ ਵਾਲਾ ਨਹੀਂ,
ਜਿੱਦਣ ਡਿਗਿਆ ਮੈਨੂੰ ਨਾਲ ਲੈ ਕੇ ਡਿਗੂ। ਨਾਲੇ ਤੁਹਾਨੂੰ ਮੈਂ ਇਸ ਕਰਕੇ ਨਹੀਂ ਇੱਥੇ ਬੁਲਾਇਆ ਕਿ ਤੁਸੀਂ ਉਲਟਾ ਮੈਨੂੰ ਸਮਝਾਓ, ਬਲਕਿ ਇਸ ਕਰਕੇ ਬੁਲਾਇਆ ਕਿ ਮੇਰਾ ਇਸ ਚੁੜੇਲ ਤੋਂ ਪਿੱਛਾ ਛੁਡਾਓ। ਦੋਹੇ ਦੀ ਡੰਗੀ ਤੇ ਚਤਰੇ ਦੀ ਚੰਡੀ ਇੱਕ ਬਰਾਬਰ ਆ, ਹੈੜਾ ਤਾਂ ਤੇਰਾ ਮੈਂ ਐ ਛੁਡਾ ਦੂ, ਪਰ ਨੀਲੂ ਵੇਖਿਆ ਜਾਵੇ ਗੁੱਸਾ ਨਾ ਕਰੀ ਇੱਕ ਗੱਲ ਦਾ, ਵੀ ਸੱਸ ਵਰਗਾ ਸਸਤਾ ਸੁੰਦਰ ਟਿਕਾਊ ਤੇ ਇਮਾਨਦਾਰ ਨੌਕਰ ਦੁਨੀਆਂ ਚ ਕੋਈ ਨੀ, ਬਸ਼ਰਤ ਕਿ ਸੱਸ ਨੂੰ ਟੈਕਲ ਕਰਨਾ ਆਉਣਾ ਚਾਹੀਦਾ। ਅੱਛਾ, ਮੈਂ ਵੀ ਤਾਂ ਸੁਣਾ ਕਿ ਸੱਸ ਨੂੰ ਟੈਕਲ ਕਿਵੇਂ ਕਰੀਦਾ। ਕੰਨ ਕਰ ਕੋਈ, ਤੇਰੇ ਵਰਗੀ ਖਚੜੀ ਨੂੰ ਕੰਮ ਤੇ ਜਾਣ ਤੋਂ ਪਹਿਲਾਂ ਦੁੱਧ ਦੀਆਂ ਦੋ ਸ਼ੀਸ਼ੀਆਂ ਭਰ ਕੇ ਸੱਸ ਨੂੰ ਫੜਾ ਕੇ ਜਾਂਦੀ ਹੈ ਕਿ ਮਾਂ ਜੀ ਮੈਂ ਚੱਲੀ ਹਾਂ ਡਿਊਟੀ ਤੇ, ਆ ਪਿਆ ਦੁੱਧ, ਦੋ ਦੋ ਘੰਟੇ ਬਾਅਦ ਆਪਣੇ ਪੋਤਰੇ ਨੂੰ ਪਿਲਾ ਦੇ, ਤੇ ਇੱਕ ਗਲਾਸ ਦੁੱਧ ਦਾ ਭਰ ਕੇ ਮੈਂ ਫਰਿੱਜ 'ਚ ਰੱਖ ਚੱਲੀ ਹਾਂ, ਉਹ 11:30 ਵਜੇ ਤੁਸੀਂ ਆਪ ਪੀ ਲੈਣਾ। ਤੇ ਨੀਲੂ ਮੇਰੇ ਕੋਲੋਂ ਲਿਖਾ ਲਾ ਕਿ ਸੱਸ ਆਪਣਾ ਵੀ ਦੁੱਧ ਦਾ ਗਲਾਸ ਤੇਰੇ ਮੁੰਡੇ ਨੂੰ ਨਾ ਪਿਲਾ ਦੇਵੇ ਤਾਂ ਮੈਨੂੰ ਚਤਰ ਸਿਉਣਾ। ਅੱਛਾ, ਤੇ ਜੇ ਬੀਬਾ ਜੀ ਤੁਹਾਡੇ 'ਚ ਸਬਰ ਦਾ ਮਾਦਾ ਘੱਟ ਹੈ, ਯਾਨੀ ਕਿ ਜਲਦੀ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੁੰਦੇ ਹੋ, ਅਰਥਾਤ ਤੁਰੰਤ ਸੱਸ ਤੋਂ ਮੁਕਤੀ ਚਾਹੁੰਦੇ ਹੋ, ਫਿਰ ਇਹਦੇ ਲਈ ਰੈਸਪੀ ਕੋਈ ਹੋਰ ਹੈ। ਚਾਚਾ ਜੀ ਇੱਕ ਮਿੰਟ ਮੈਂ ਨੋਟ ਕਰ। ਕਰੋ ਨੋਟ। ਸਵੇਰੇ 7 ਵਜੇ ਦੇਸੀ ਘਿਓ ਨਾਲ ਪਰੌਂਠੇ ਗੁੜੁੱਚ, ਉੱਪਰ ਅੱਧਪਾ ਮੱਖਣ ਦੀ ਟਿੱਕੀ, ਨਾਲ ਮਲਾਈ ਮਾਰ ਕੇ ਦੁੱਧ, ਲਗਾਤਾਰ 1.5 ਮਹੀਨਾ ਸੱਸ ਨੂੰ ਖਿਲਾਓ ਤੇ ਨਾਲ ਘੜੀ ਮੁੜੀ ਪੈਰੀ ਹੱਥ ਲਓ। ਚਾਚਾ ਜੀ ਮੈਂ ਸੇਵਾ ਵੀ ਕਰ ਦੂ, ਘਿਓ ਨਾਲ ਗੁੜੁੱਚ ਪਰੌਂਠੇ ਵੀ ਖਿਲਾ ਦੂ, ਪਰ ਇਹ ਬਾਰ ਬਾਰ ਪੈਰੀ ਹੱਥ ਲਾਉਣ ਵਾਲੀ ਗੱਲ ਮੇਰੇ ਹੱਥ ਨਹੀਂ ਹੋਈ। ਕਮਲੀਏ ਪੈਰੀ ਹੱਥ ਆਸ਼ੀਰਵਾਦ ਲੈਣ ਨੂੰ ਥੋੜਾ ਲਾਉਣਾ ਨਾ, ਹੋਰ ਕਾਹਦੇ ਲਈ ਲਾਉਣਾ। ਚੈੱਕ ਹੀ ਕਰਨਾ ਬੁੜੀ ਦੇ ਪੈਰਾਂ ਨੂੰ ਸੋਜਾ ਆਇਆ ਕਿ ਨਹੀਂ ਆਇਆ, ਤੇ ਜੇ ਸੋਜਾ ਘੱਟ ਹੈ ਤਾਂ ਰਾਸ਼ਨ ਦੀ ਮਕਦਾਰ ਥੋੜੀ ਹੋਰ ਵਧਾਓ। ਇੱਕ ਮਿੰਟ, ਜਾਣੀ ਕਿ ਅੱਧ ਪਾ ਮੱਖਣ ਦੀ ਥਾਂ ਪਾਈਆ ਮੱਖਣ ਵਿੱਚ ਨੂਣ ਦੀ ਮਾਤਰਾ ਵਧਾ ਕੇ, ਨਾਲ ਪਲਾਓ ਤੋਕੜ ਮੱਝ ਦੇ ਦੁੱਧ ਦੀ ਗਲਾਸੀ, ਤੇ ਫਿਰ ਨੀਲੂ ਮੇਰੇ ਕੋਲੋਂ ਲਿਖਾ ਲਾ ਕਿ ਸੱਸ ਤੇਰੀ ਲੋਹੜੀ ਨੀ ਟੱਪਦੀ, ਕਿ ਟੱਪ ਗਈ ਤਾਂ ਵਿਸਾਖੀ ਤੋਂ ਪਹਿਲਾਂ ਸੱਸ ਤੋਂ ਖਲਾਸੀ। ਸੱਚੇ ਮੈਨੂੰ ਲੱਗਦਾ ਤੁਹਾਡਾ ਇਹ ਇਕੱਲਿਆਂ ਦਾ ਕੰਮ ਨਹੀਂ, ਪਿੰਡੋਂ ਚਾਚੀ ਨੂੰ ਵੀ ਬੁਲਾ ਹੀ ਲਓ ਤੇ ਫਿਰ ਮਿਲ ਕੇ ਠੀਕ ਕਰੋ। ਦੋਹੇ ਦਾ ਡੰਗਿਆ ਤੇ ਚਤਰੇ ਦਾ ਚੱਡਿਆ ਇੱਕ ਬਰਾਬਰ ਹੈ, ਤੁਹਾਡੀ ਚਾਚੀ ਨੇ ਆ ਕੇ ਇੱਥੇ ਸਵਾਹ ਠੀਕ ਕਰਨ, ਉਹਦੇ ਕੋਲੋਂ 25 ਸਾਲਾਂ 'ਚ ਮੈਂ ਤਾਂ ਠੀਕ ਨਹੀਂ ਹੋਇਆ। ਲੱਗਦਾ ਤੁਹਾਡੀ ਡੈਂਟਿੰਗ ਪੇਂਟਿੰਗ ਮੈਨੂੰ ਆਪ ਹੀ ਕਰਨੀ ਪੈਣੀ ਹੈ। ਡੈਂਟਿੰਗ ਪੇਂਟਿੰਗ ਵਾਲਾ ਤਾਂ ਇਹ ਕੇਸ ਹੀ ਨਹੀਂ ਹੈਗਾ ਚਾਚਾ ਜੀ। ਚਾਚਾ ਜੀ ਬਖਸ਼ੀ ਸਾਹਿਬ ਮੈਂ ਤੀਏ ਤੋਂ ਤੁਹਾਡਾ ਚਾਚਾ ਕਿੱਥੋਂ ਲੱਗਿਆ? ਪਰ ਅਸੀਂ ਤਾਂ ਸੁਣਿਆ ਸਾਡੀ ਚਾਚੀ ਵੀ ਤੁਹਾਨੂੰ ਚਾਚਾ ਹੀ ਕਹਿੰਦੀ ਹੈ। ਚਾਚਾ ਕਹਿਣ ਨੂੰ ਮੈਂ ਉਹਦਾ ਹੱਥੀ ਪਾਲ ਕੇ ਵਿਆਹ ਕੀਤਾ। ਓ ਚਲੋ ਕੀ ਫਰਕ ਪੈਂਦਾ ਜੀ? ਹਾਂ ਚਾਚਾ ਕਹਿਣ ਨਾਲ ਤਾਂ ਨਹੀਂ ਫਰਕ ਪੈਂਦਾ, ਫੁੱਫੜ ਕਹਿ ਕੇ ਦੇਖੋ ਸ਼ਾਇਦ ਫਰਕ ਪੈ ਜਾਵੇ। ਫੁੱਫੜ ਕਹਿਣ ਨਾਲ ਕੀ ਫਰਕ ਪੈ ਜੂਗਾ ਜੀ? ਫਰਕ ਦਾ ਪਤਾ ਲੱਗ ਜੂ ਜਦੋਂ ਭੂਆ ਪੱਲਿਓਂ ਪਾਉਣੀ ਪਈ। ਭੂਆ ਯਾਨੀ ਕਿ ਡੈਡੀ ਜੀ ਦੀ ਭੂਆ, ਲੱਗਦਾ ਡੈਡੀ ਜੀ ਦੀ ਬੇਇੱਜ਼ਤੀ ਹੋਈ ਆ। ਚਲੋ ਮੈਨੂੰ ਕੋਈ ਫਰਕ ਨਹੀਂ ਪੈਣਾ। ਆਹੋ ਤੈਨੂੰ ਕਾਹਨੂੰ ਫਰਕ ਪੈਣਾ, ਜਿਹਨੂੰ ਫਰਕ ਪਿਆ ਉਹਨੂੰ ਪੁੱਛ ਕੇ ਦੇਖ, ਮੈਂ ਪਿੰਡ ਜਾ ਕੇ ਲੋਕਾਂ ਨੂੰ ਕੀ ਮੂੰਹ ਦਿਖਾਊਂਗਾ, ਕੀ ਦੱਸੂਗਾ ਵੀ ਨੀਲੂ ਦਾ ਪ੍ਰਾਹੁਣਾ ਅੱਜ ਕੱਲ੍ਹ ਮਾਂ ਪਿਓ ਨੇ ਘਰੇ ਦਰਵਾਜ਼ੇ ਖੋਲਣ ਤੇ ਰੱਖਿਆ ਹੋਇਆ। ਪੈ ਗਿਆ ਫਰਕ ਬਾਬਾ, ਪੈ ਗਿਆ। ਆਏ ਫਰਕ ਹੀ ਤੇ ਮੈਂ ਪਾਉਣਾ ਆ, ਕਿਉਂਕਿ ਠੂਹੇ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ ਆ। ਮੈਨੂੰ ਤੁਹਾਡੀ ਗੱਡੀ ਦਾ ਇੰਜਣ ਖੋਲ ਕੇ ਭਾਵੇਂ ਦੁਬਾਰਾ ਨਾ ਫਿੱਟ ਕਰਨਾ ਪਵੇ, ਫਰਕ ਦੇ ਪੁੱਤਰਾ ਹੁਣ ਮੈਂ ਇੱਥੋਂ ਪਾਰਟੀ ਜਾਊਂ। ਓ ਛੋਟੇ ਨਵਾਬ, ਇੱਕ ਤਾਂ ਤੁਸੀਂ ਪਿੱਛੋਂ ਆਵਾਜ਼ ਜ਼ਰੂਰ ਮਾਰਨੀ ਹੁੰਦੀ ਹੈ, ਬੰਦੇ ਨੇ ਕਿਸੇ ਜ਼ਰੂਰੀ ਕੰਮ ਜਾਣਾ ਹੁੰਦਾ ਹੈ। ਡੈਡੂ ਤੂੰ ਨਿੱਤ ਕਿਹੜੇ ਜ਼ਰੂਰੀ ਕੰਮ ਜਾਂਦਾ ਹੋਏ? ਆਏ ਬਖਸ਼ੀ ਸਾਹਿਬ, ਇੱਕ ਤਾਂ ਅਗਲੇ ਦਾ ਕੰਮ ਕੁੱਤਾ, ਉਤੋਂ ਤੁਸੀਂ ਬਹੁ ਬਹੁ। ਤੇਰੂ ਕੋਈ ਸ਼ਰਮ ਹੋਣੀ ਚਾਹੀਦੀ ਆ, ਹੈ ਬੰਦਾ ਆਲਾ ਦੁਆਲਾ ਤਾਂ ਦੇਖੇ, ਕੋਈ ਕਿਸੇ ਨੂੰ ਨਮਸਤੇ, ਕੋਈ ਸਤਿ ਸ੍ਰੀ ਅਕਾਲ, ਕੋਈ ਪੈਰੀ ਪੈਣਾ ਤੇ ਕਰ ਦਿੰਦੇ ਆ, ਪੈਰੀ ਪੈਣਾ। ਓਏ ਬੰਦਾ ਬਣ, ਪੈਂਦਾ ਗੋਡਿਆਂ ਨੂੰ ਆ ਕਹੀ ਪੈਰਾਂ ਨੂੰ ਜਾਣਾ। ਤੁਸੀਂ ਆਸ਼ੀਰਵਾਦ ਦੇਣਾ ਦਿਓ, ਮੈਂ ਜਾਣ ਵਾਲਾ ਬਣਾ, ਇੱਕ ਤਾਂ ਮੇਰਾ ਕੰਮ ਕੁੱਤਾ, ਉਤੋਂ ਤੁਸੀਂ। ਓਏ ਓਏ ਮੋਟਰਸਾਈਕਲ ਤੇ ਬਹਿ ਕੇ ਮੂੰਹ ਨਾਲ ਪੀ ਵਜਾਉਣ ਵਾਲਿਆ, ਸਾਡਾ ਕੁੱਤਾ ਸਾਨੂੰ ਇਹ ਦਊ? ਨਾਲੇ ਮੇਰਾ ਆਸ਼ੀਰਵਾਦ ਐਡਾ ਕੋਈ ਸਸਤਾ ਨਹੀਂ ਜਿਹੜਾ ਮੈਂ ਕੁੱਤੇ ਬਿੱਲੀਆਂ 'ਚ ਵੜਦਾ ਫਿਰ। ਬਾਏ ਦਾ ਵੀ ਤੂੰ ਚੱਲਿਆ ਕਿੱਥੇ? ਓਏ ਕਾਕਾ ਜਾਣ ਵਾਲੇ ਨੂੰ ਕਿੱਥੇ ਨਹੀਂ ਪਾਈ ਦੀ ਹੁੰਦੀ, ਜਾ ਮੇਰਾ ਪੁੱਤ ਜਾ, ਐਸ਼ ਕਰ ਜਿੱਥੇ ਚੱਲਿਆ ਸੀ, ਬੁੱਲੇ ਲੁੱਟ ਜਵਾਨੀਆਂ ਮਾਂ, ਜਾ ਭੱਜ, ਜਾ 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 ਤੇ ਨਾਲੇ ਜਾ ਕੇ ਛਿੱਤਰ ਵੀ ਖਾ। ਇੱਕ ਤਾਂ ਮੇਰੀ ਜ਼ਿੰਦਗੀ ਦੀ ਗੱਡੀ ਦੇ ਕਾਰਬੋਰੇਟਰ 'ਚ ਸਭ ਤੋਂ ਵੱਡਾ ਕਚਰੇ ਦਾ ਪੀਸ ਇਹ ਆ। ਇੱਕ ਗੱਲ ਮੈਨੂੰ ਇਹ ਸਮਝ ਨਹੀਂ ਆਉਂਦੀ, ਰੋਜ਼ ਰੋਜ਼ ਨਵੀਂ ਥਾਂ ਤੋਂ ਛਿੱਤਰ ਖਾ ਕਿਵੇਂ ਲੈਂਦਾ? ਆ ਤੇਰੇ ਵਾਂਗੂ ਖਾਵੇ ਤਾਂ ਇੱਕ ਥਾਂ ਤੋਂ ਬੰਦਾ ਟਿਕਾ ਕੇ ਖਾਵੇ ਸਾਰੀ ਉਮਰ। ਉਹ ਜ਼ਮਾਨੇ ਗਏ ਜਦੋਂ ਬੰਦਾ ਇੱਕ ਥਾਂ ਤੋਂ ਟਿੱਕ ਕੇ ਖਾਂਦਾ ਸੀ, ਹੁਣ ਤੇ ਜ਼ਮਾਨੇ ਬਦਲ ਗਏ ਨੇ। ਕੱਲੀ ਕਰੀ ਜਾਂ, ਚਾਰ ਚਾਰ ਕੁੜੀਆਂ ਦੇ ਕਾਲਜ, ਬੰਦਾ ਜਾਵੇ ਤੇ ਕਿੱਥੇ ਜਾਵੇ? ਅਗਲੀਆਂ ਮਾਈਂਡ ਕਰਦੀਆਂ ਕਿ ਵਿੱਕੀ ਭਾਜੀ ਅੱਜ ਜੀ ਸਾਡੇ ਵੱਲ ਨਹੀਂ ਆਏ। ਓਏ ਫਟੇ ਮੂੰਹ ਤੇਰੀ ਘਰੇਲੂ ਆਸ਼ਕੀ ਦੇ, ਘਰੇ ਤੇ ਪੜੇ ਨਹੀਂ ਜਾਂਦਾ, ਖੇ ਪਤਾ ਨਹੀਂ ਕਿੱਥੇ ਜਾ ਕੇ ਖਾਂਦਾ। ਓਏ ਬਖਸ਼ੀ ਸਾਹਿਬ, ਤੁਸੀਂ ਜ਼ਿੰਦਗੀ 'ਚ ਕਦੇ ਖੇ ਦਾ ਸਵਾਦ ਦੇਖਿਆ ਹੋਵੇ ਤਾਂ ਤੁਹਾਨੂੰ ਪਤਾ ਹੋਵੇ ਖੇ ਕਿੱਦਾਂ ਦੀ ਹੈ। ਅੱਜ ਤੁਹਾਨੂੰ ਖੇ ਦਾ ਟੇਸਟ ਕਰਾਈਏ, ਕਾਕਾ ਕੱਢ ਗੱਡੀ, ਫਿਰ ਅੱਜ ਬਖਸ਼ੀ ਸਾਹਿਬ ਨੂੰ ਦਿਖਾ ਦਈਏ ਕਿ ਠੂਹੇ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ।
ਸੁਣਾਉਂਦਾ ਸੁਣ ਲੋ ਚਾਚੇ ਤੋਂ ਚਾਚਾ ਸੱਚ ਸੁਣਾਉਂਦਾ ਸੁਣ ਲੋ ਚਾਚੇ ਤੋਂ ਚਾਚਾ ਸੱਚ ਸੁਣਾਉਂਦਾ ਸੁਣ ਲੋ ਚਾਚੇ ਤੋਂ ਲਾਤੇ ਸੰਗ ਸ਼ਰਮ ਦੇ ਪਰਦੇ ਪਾੜੇ ਪੜਾਈਆਂ ਪੜਦੇ ਲਾਤੇ ਸੰਗ ਸ਼ਰਮ ਦੇ ਪਰਦੇ ਪਾੜੇ ਹੋਰ ਪੜਾਈਆਂ ਪੜਦੇ ਬਣਠਣ ਮੋੜਾਂ ਉੱਤੇ ਖੜਦੇ ਬਣਠਣ ਮੋੜਾਂ ਤੇ ਖੜਦੇ ਰਾਂਝਾ ਹਰ ਕੋਈ ਅਖਵਾਉਂਦਾ ਸੁਣ ਲੋ ਚਾਚੇ ਤੋਂ ਚਾਚਾ ਸੱਚ ਸੁਣਾਉਂਦਾ ਸੁਣ ਲੋ ਜਾਂਦੇ ਮਾਪਿਆਂ ਨੂੰ ਵਿਚਾਰ ਹੋ ਗਈ ਨਸ਼ਿਆਂ ਦੀ ਭਰਮਾਰ ਹੋ ਗਈ ਨਸ਼ਿਆਂ ਦੀ ਭਰਮਾਰ ਸੁੱਟਾ ਹਰ ਕੋਈ ਚੋਰੀ ਲਾਉਂਦਾ ਸੱਚੀ ਗੱਲ ਚਾਚੇ ਦੀ ਚਾਚਾ ਸੱਚ ਸੁਣਾਉਂਦਾ ਸੁਣ ਲੋ She said, yo, D, can we kick it again? I said, wait a minute, girl, you son of a... Jean top e phonde, name modern e akhwonde, vele phirde ame phonde, vele phirde ame phonde, cell phone rendi kasri kadaunda, sun lo chache to, chacha sach sunaunda, sun lo chache to. ਸਰੋਜ ਨੀ ਸਰੋਜ ਨੀ ਤੂੰ ਬੜੇ ਦਿਨਾਂ ਬਾਅਦ ਆਈ ਹੈ ਨੀ ਉਹੀ ਰੋਜ ਦਾ ਨੂੰਹ ਦਾ ਸੀੜੀ ਸੀ ਆਪਾਂ ਪਰ ਮੈਂ ਵੀ ਅੱਜ ਬਾਵਾ ਝਾਮ ਝਰਨੀਆਂ ਖੜਕਾ ਕੇ ਆਈ ਆ ਝਾਮ ਝਰਨੀਆਂ ਕੁੜੀ ਕੀ ਮਤਲਬ ਤੇਰਾ ਵੀ ਮੇਰੇ ਮੂਹਰੇ ਜਵਾਨ ਚਲਾਉਣ ਲੱਗੀ ਸੀ ਮੈਂ ਵੀ ਫਿਰ ਇੱਕ ਹੱਥ ਚੱਕਿਆ ਖੁਰਚਣਾ ਤੇ ਦੂਜੇ ਹੱਥ ਝਾੜੂ ਚਾਰ ਪੰਜ ਧਰੀਆਂ ਬੁਸ ਬੁਸ ਕਰਦੀ ਸੀ ਹੁਣ ਚੱਲ ਸਫ਼ਾ ਕਰ ਤੂੰ ਸੁਣਾ ਤੇਰੀ ਨੂੰਹ ਕਿੱਦਾਂ ਮੈਂ ਤਾਂ ਖਿੱਚ ਕੇ ਰੱਖੀ ਹੈ ਨਾ ਘਰੇ ਨੌਕਰ ਹੈ ਤੇ ਨਾ ਨੌਕਰਾਣੀ ਸਾਰਾ ਘਰ ਦਾ ਕੰਮ ਆਪ ਕਰਦੀ ਹੈ ਤੇ ਹੁਣ ਬੁਲਾ ਲਿਆ ਚਾਚਾ ਬੜਾ ਮਦਦਗਾਰ ਬਣ ਕੇ ਆਇਆ ਨਾ ਹੁਣ ਚਾਚਾ ਬੁਲਾ ਲਿਆ ਆਪਣਾ ਹੋਰ ਪਰ ਹੁਣ ਗਿਆ ਕਿੱਥੇ ਹੈ ਜਾਣਾ ਕਿੱਥੇ ਹੈ ਇੱਥੇ ਹੀ ਧੱਕੇ ਖਾਂਦਾ ਫਿਰਦਾ ਹੋਣਾ ਕੁੜੀ ਦੇ ਸਹੁਰੇ ਆ ਕੇ ਵੀ ਟਿਕਦਾ ਸਾਰੇ ਮੁਹੱਲੇ 'ਚ ਹਲ ਹਲ ਕਰਦਾ ਫਿਰਦਾ ਲੈ ਆ ਗਿਆ ਚਾਚਾ ਭਰਾ ਜੀ ਤੁਸੀਂ ਕਿੱਥੋਂ ਆਏ ਹੋ ਤੁਹਾਡੇ ਮੁਹੱਲੇ ਦੇ ਕੁੱਤਿਆਂ ਦੀ ਰੇਸ 'ਚੋਂ ਫਸਟ ਆਇਆ ਸਾਰੇ ਮੁਹੱਲੇ ਦੇ ਕੁੱਤੇ ਇਕੱਠੇ ਹੋ ਗਏ ਮਗਰ ਪੈ ਗਏ ਫਸਟ ਆਉਣਾ ਸੀ ਲੱਤਾਂ ਥੋੜਾ ਪਰਵਾਉਣੀਆਂ ਸੀ ਲੈ ਤੂੰ ਪੁੱਛਦੀ ਸੀ ਨਾ ਮਿਲ ਲੈ ਇਹ ਹੈ ਨੀਲੂ ਦਾ ਚਾਚਾ ਨਾ ਇਹ ਹੈ ਚਾਚਾ ਕੀ ਗੱਲ ਪਸੰਦ ਨਹੀਂ ਆਇਆ ਨਹੀਂ ਨਹੀਂ ਐਸੀ ਗੱਲ ਨਹੀਂ ਦੇਖ ਲੈ ਜਿੱਥੋਂ ਜਿੱਥੋਂ ਨਹੀਂ ਚੰਗਾ ਲੱਗਿਆ ਉੱਥੋਂ ਉੱਥੋਂ ਛਾਂਕ ਦਿੰਦੇ ਹਾਂ ਪਰ ਮਾਫ਼ ਕਰਨਾ ਇਹ ਚਾਚਾ ਅੱਜ ਤੱਕ ਕਦੇ ਰਿਜੈਕਟ ਤਾਂ ਨਹੀਂ ਹੋਇਆ
वैसे कोई सिलेक्ट होने वाली गल भी नहीं दसदी। एदे च बीबा तेरा कोई कसूर नहीं, दरअसल जो तेनू पता नहीं गल का। केड़ी गल का? आही के ठूहे दी डंगी ते चतरे दी चंडी एक बराबर है। नीलू ए कुड़ा नीलू किथे आ? बड़ा अजीब जिहा चाचा धौंकी जावे, मैं नहीं परवाह करदी, मैं तां इहदे मूंह ते खरियां खरियां सुणादियां। चंगा कीता। सस मेरी तां बड़ी कपत्ती, बिना गाल ना बोले नी मैं सस कुटनी, कुटनी संदूकां लेनी मैं सस कुटनी, कुटनी संदूकां लेनी मैं सस कुटनी। ओ नीलू किथे लुकी बैठियां तू? चाचा जी किथे चले गए सी तुसी? ओ चाचे ने कहदे टठे खूह च आना, चाचा तां इत्थे ही है। पर पहला मैनू ऐ दस, तेरी सस कोल थले कौन बैठी है? अम्मा दियां मेलना जुलाइयां ते तेलना, एही तां है सारे पौड़े दी जड़। मिसिस सचदेवा साडे महल्ले च रहिंदी है ते मम्मी नूं आके रोज पुठे सिद्धे पंप दिंदी रहिंदी है, ते मम्मी एदे मगर लग के मैनू गालां कढ़दे रहिंदे है। नीलू चिंता कर, क्योंकि ठूहे दी डंगी ते चतरे दी चंडी इक बराबर है। जेड़ा हैंड पंप तेरे चाचे ने तेरी खातर तेरे घरे ला के जाना, ओदे मूहरे तां मिसिस सचदेवा दे पंप ने खाना तक नहीं। क्यों? तुहाडे पंप च अजिही केड़ी खासियत है? ओदी खासियत इह है कि जदों ओनू गेड़ो ते पानी नहीं कढ़दा। फेर की कढ़दा? ਸਿੱਧੀਆਂ ਮਾਵਾਂ ਭੈਣਾਂ ਦੀਆਂ ਡਾਇਰੈਕਟ ਗਾਲਾਂ ਕਰਦਾ। ਜਦੋਂ ਤੇਰੀ ਸੱਸ ਤੈਨੂੰ ਚੰਗਾ ਮੰਦਾ ਬੋਲੇ, ਤੂੰ ਆਪਣੀ ਜ਼ੁਬਾਨ ਗੰਦੀ ਨਹੀਂ ਕਰਨੀ, ਚੁੱਪ ਕਰਕੇ ਨਲਕਾ ਗੇੜਨ ਲੱਗ ਜਾ। ਚਾਚਾ ਜੀ ਕਿਤੇ ਸੱਚੀ ਹੁੰਦਾ ਇਹੋ ਜਿਹਾ ਪੰਪ? ਕਮਲੀ, ਪਰ ਨੀਲੂ ਮੈਨੂੰ ਤੇਰੀ ਸੱਸ ਕੋਈ ਬਹੁਤੀ ਸਿਆਣੀ ਲੱਗਦੀ ਹੈ ਨੀ। ਉਹ ਕਿਉਂ ਉਹਦੇ ਮਗਰ ਲੱਗਦੀ ਆ? ਉਹਦਾ ਆਪਣਾ ਦਿਮਾਗ ਨਹੀਂ ਕੰਮ ਕਰਦਾ? ਓਹੋ ਚਾਚਾ ਜੀ, ਦਿਮਾਗ ਤਾਂ ਕੰਮ ਕਰੇ ਨਾ ਜੀ ਉਹ ਕਰਨ ਦੇਵੇ। ਮਿਸਿਸ ਸਚਦੇਵਾ ਨੇ ਮੰਮੀ ਜੀ ਦੇ ਦਿਮਾਗ ਚ ਕੁੱਟ ਕੁੱਟ ਕੇ ਭਰਤਾ ਹੈ ਕਿ ਉਹਦਾ ਉਹਦੀ ਨੂੰਹ ਤੇ ਫੁੱਲ ਕੰਟਰੋਲ ਹੈ, ਤੇ ਉਹਦੀ ਨੂੰਹ ਅੱਗੋਂ ਮੇਰੀ ਸਹੇਲੀ ਹੈ, ਉਹ ਆਪਣੀ ਸੱਸ ਨੂੰ ਘਰੇ ਸਾਹ ਤੱਕ ਨਹੀਂ ਲੈਣ ਦਿੰਦੀ, ਤੇ ਇਹ ਇੱਥੇ ਆ ਕੇ ਬੈਠੀ ਰਹਿੰਦੀ ਹੈ ਤੇ ਫੋਕੇ ਫੈਂਟਰ ਛੱਡਦੀ ਰਹਿੰਦੀ ਹੈ। ਪਰ ਤੇਰੀ ਸੱਸ ਉਹਦੇ ਘਰੇ ਜਾ ਕੇ ਅਸਲੀਅਤ ਤਾਂ ਜਾਣ ਸਕਦੀ ਹੈ ਕਿ ਨਹੀਂ? ਜਾਊ ਤਾਂ ਜੀ ਉਹ ਜਾਣ ਦਊ, ਜਦੋਂ ਮੰਮੀ ਜੀ ਜਾਣ ਦੀ ਗੱਲ ਕਰਦੇ ਹੈ ਉਹ ਜਦੋਂ ਹੀ ਮੰਮੀ ਜੀ ਨੂੰ ਰੋਕ ਲੈਂਦੀ ਹੈ। ਦੂਹੇ ਦੀ ਡੰਗੀ ਤੇ ਚਤਰੇ ਦੀ ਚੰਡੀ ਇੱਕ ਬਰਾਬਰ ਆ, ਤੇਰੀ ਸੱਸ ਨੂੰ ਤਾਂ ਰੋਕ ਲੂ, ਪਰ ਚਾਚੇ ਨੂੰ ਕਿੱਥੋਂ ਰੋਕੂ? ਚਾਚਾ ਤਾਂ ਜਾਊ। ਜਾਊ ਕੀ? ਚਾਚਾ ਤਾਂ ਬਲ ਕੇ ਗਿਆ। ਚਾਚਾ ਜੀ ਕਿੱਥੇ ਗਏ? ਨੀ ਤੂੰ ਅੱਖ ਰੱਖੀ ਇਸ ਚਾਚੇ ਤੇ? ਭੋਜ ਆ ਉਮਰ ਮੇਰੀ ਅੱਖ ਖੰਡੀ, ਸੋਚਣਾ ਜਿਉਂਦਾ ਰਹੇ ਵਿੱਕੀ ਦਾ ਪਾਪਾ, ਮੈਨੂੰ ਸਮਝ ਨੀ ਆਉਂਦੀ ਕਿ ਜਨਾਨੀਆਂ ਇੱਕ ਗੱਲ ਕਿਉਂ ਭੁੱਲ ਜਾਂਦੀਆਂ ਕਿ ਸਾਧਾਂ ਦੀਆਂ ਸਹੇਲੀਆਂ ਤੇ ਮਲੰਗਾਂ ਦੀਆਂ ਸਹੇਲੀਆਂ ਜ਼ਿੰਦਗੀ ਚ ਕਦੇ ਖਾਤਾ ਨਹੀਂ ਖਾਂਦੀਆਂ। ਹੈ, ਤੁਸੀਂ ਤਾਂ ਅੰਦਰ ਗਏ ਸੀ। ਹਾਂ, ਇੱਕ ਵਾਰੀ ਛੋਟਾ ਹੁੰਦਾ ਗਿਆ ਸੀ, ਤੁਹਾਨੂੰ ਕਿਵੇਂ ਪਤਾ? ਨਹੀਂ ਭਰਾ ਜੀ, ਉਹਦਾ ਕਹਿਣ ਦਾ ਮਤਲਬ ਹੈ ਵੀ ਹੁਣੇ ਤਾਂ ਤੁਸੀਂ ਅੰਦਰ ਗਏ ਸੀ ਤੇ ਹੁਣ ਬਾਹਰੋਂ ਆ ਰਹੇ ਹੋ। ਇਹ ਕੜਮਣੀ ਸਾਹਿਬ, ਇਹ ਦੁਨੀਆ ਗੋਲ ਹੈ। ਦੇਖੋ, ਮੈਂ ਇਧਰੋਂ ਅੰਦਰ ਗਿਆ, ਅੰਦਰੋਂ ਬਾਹਰ ਗਿਆ ਤੇ ਬਾਹਰੋਂ ਫੇਰ ਅੰਦਰ ਆ ਗਿਆ, ਪਰ ਤੁਸੀਂ ਦੋਨੋਂ ਇੱਥੇ ਦੀਆਂ ਇੱਥੇ ਬੈਠੀਆਂ। ਇਹ ਮੇਰੀ ਸਹੇਲੀ ਹੈ, ਮੈਨੂੰ ਮਿਲਣ ਆਈ ਹੈ, ਤੁਹਾਨੂੰ ਕੀ ਇਤਰਾਜ਼ ਹੈ? ਇਤਰਾਜ਼ ਤਾਂ ਇਹੀ ਹੈ ਕਿ ਸਾਡੇ ਕੋਲ ਨਹੀਂ ਨਾ ਬੈਠੀ। ਕੀ ਕਿਹਾ? ਚਲੋ ਸਾਨੂੰ ਇਤਰਾਜ਼ ਨਾ ਸਹੀ, ਪਰ ਕਿਸੇ ਹੋਰ ਨੂੰ ਤਾਂ ਇਤਰਾਜ਼ ਹੋ ਸਕਦਾ। ਕੀ ਕੰਮ ਫੜਿਆ ਜਨਾਬ ਨੇ? ਲੋਕਾਂ ਨੂੰ ਪੁੱਠੀ ਪੱਟੀ ਪੜਾਉਣੀ ਆ, ਸੱਸਾਂ ਪੜਕਾਉਣੀ ਆ, ਲੋਹਾ ਤੜਫਾਉਣੀ ਆ, ਤੇ ਆਪਣੇ ਵਾਲੀ ਨੂੰਹ ਨੂੰ ਘਰੇ ਭੜੋਲੇ 'ਚ ਲਿਪ ਕੇ ਆਉਣੀ ਆ। ਨਾ ਹੋਰ ਮੈਂ ਆਪਣੀ ਨੂੰਹ ਨੂੰ ਕੁੱਛੜ ਚੁੱਕੀ ਫਿਰਾਂ, ਘਰੇ ਕੰਮ ਕਿਹਨੇ ਕਰਨਾ? ਇਹਦਾ ਮਤਲਬ ਤੁਹਾਡਾ ਤੁਹਾਡੀ ਨੂੰਹ ਤੇ ਖਾਸਾ ਰੋਹਬ ਹੈ। ਆਹੋ, ਉਹ ਤਾਂ ਹੈਗਾ ਹੀ ਹੈ। ਫਿਰ ਤਾਂ ਤੁਹਾਤੋਂ ਡਰਦੀ ਵੀ ਵਾਹਵਾ ਹੋਣੀ ਆ। ਡਰਦੀ? ਮੈਂ ਤਾਂ ਪੀ ਜਾਂ ਸੀਰਮੇ, ਅਜੇ ਸਵੇਰੇ ਕੁੱਤੇ ਖਾਣੀ ਕਰਕੇ ਆਈ ਆਂ ਤੇ ਜਾਂਦੀ ਨੇ ਫੇਰ ਦੇ ਦੇਣਾ ਦੱਖੂ ਦਾਣਾ। ਕਿੱਥੇ ਘਰੇ ਜਾ ਕੇ ਦੱਖੂ ਦਾਣਾ ਖਵਾਉਂਦੇ ਫਿਰੋਗੇ? ਸਵਾਦ ਤਾਂ ਜੇ ਅੱਜ ਸਾਡੀਆਂ ਅੱਖਾਂ ਦੇ ਸਾਹਮਣੇ ਇੱਥੇ ਦੱਖੂ ਦਾਣਾ ਖਵਾਓ। ਪੁੱਤਰ ਕਮਲੇਸ਼, ਬੇਟੀ ਤੁਹਾਡੇ ਸਾਸੂ ਮਾਂ ਜੀ ਤੁਹਾਨੂੰ ਕੁਛ ਖਿਲਾਉਣ ਪਿਲਾਉਣ ਦੀ ਗੱਲ ਕਰ ਰਹੇ ਸੀ। ਹਾਂਜੀ ਸਾਸੂ ਮਾਂ, ਕੀ ਕਹਿ ਰਹੇ ਸੀ? ਬੜਾ ਦਿਲ ਕਰਦਾ ਮੇਰਾ ਖੂਨ ਪੀਣ ਨੂੰ, ਨਾ ਦੱਖੂ ਦਾਣਾ ਖਵਾਉਣਾ ਮੈਨੂੰ, ਹੋਰ ਭਲਾ ਕੀ ਖਵਾਉਣਾ? ਕੁਛ ਵੀ ਨੀ। ਕਿਉਂ, ਹੁਣ ਸੈਲਫ ਨੀ ਚੱਕਦੀ? ਲਾਈ ਆ। ਹੁਣ ਤੁਸੀਂ ਦੱਸੋਗੇ ਕਿ ਮੈਂ ਦੱਸਾਂ ਸਾਰਿਆਂ ਨੂੰ ਅਸਲੀਅਤ? ਕੌਣ ਕਿਹਦੀ ਗੁੱਤ ਪੁੱਟਦਾ ਰੋਜ਼? ਕੌਣ ਆਪਣੀ ਜਾਨ ਬਚਾਉਂਦਾ ਫਿਰਦਾ ਕਿਹਦੇ ਕੋਲੋਂ? ਕਿਹਦਾ ਖੂਨ ਸੁੱਕਦਾ ਕਿਹਨੂੰ ਵੇਖ ਕੇ? ਮੇਰਾ ਹਾਏ ਹਾਏ, ਨੀ ਸਚਦੇਵੀ ਏ, ਨੀ ਖੁਪੱਤੀ ਏ, ਨੀ ਮੋਮੋ ਠਗਣੀ ਏ, ਹੁਣ ਤੱਕ ਤੂੰ ਝੂਠੀ ਬੋਲਦੀ ਰਹੀ, ਨੀ ਤੇਰਾ ਕੱਖ ਨਾ ਰਹੇ। ਕਿੱਥੇ ਚਲੀ ਗਈ? ਜਾਊ ਕਿੱਥੇ,
ਮੈਨੂੰ ਪਤਾ ਕਿਹੜੀ ਖੁੱਡ ਚ ਵੜੀ ਹੋਊ ਚਾਨੀ ਆ ਮਗਰੇ। ਤੌਬਾ ਤੌਬਾ ਤੌਬਾ, ਹੇ ਰੱਬ ਸੱਚਿਆ, ਇੰਨਾ ਝੂਠ ਇੰਨਾ ਪ੍ਰੇਮ, ਤਾਂ ਉਹਦਾ ਦੁਨੀਆ ਗਰਕਣ ਬਣਾਉਂਦੀ ਤੇ ਮੈਂ ਕੋਈ ਝੂਠ ਬੋਲਿਆ ਕਿ ਠੂਹੇ ਦੀ ਡੰਗੀ ਤੇ ਚਤਰੇ ਦੀ ਚੰਡੀ ਇੱਕ ਬਰਾਬਰ, ਵੇਖ ਲਿਆ ਕਿਵੇਂ ਆ ਕੇ ਲੋਕਾਂ ਦੇ ਘਰ ਪੱਟਦੀ ਸੀ। ਚਾਚਾ ਜੀ ਤੁਹਾਡੇ ਸਮਝਾਏ ਦਾ ਕੀ ਫਾਇਦਾ, ਪੱਥਰ ਤੇ ਬੂੰਦ ਪਈ ਨਾ ਪਈ, ਨਾਲੇ ਤੁਹਾਡੇ ਸਮਝਾਏ ਦਾ ਅਸਰ ਤੇ ਤਾਂ ਹੀ ਹੋਊ ਨਾ ਜੇ ਕਿਤੇ ਇਹਨਾਂ ਦੀਆਂ ਅੱਖਾਂ ਤੋਂ ਪੱਟੀ ਲਊ। ਤੂੰ ਮੇਰੀ ਪੱਟੀ ਨੂੰ ਛੱਡ, ਪਹਿਲਾਂ ਆਪਣੀ ਅੱਖਾਂ ਦਾ ਇਲਾਜ ਕਰ। ਚਲੋ ਸੱਸ ਤਾਂ ਕਮੀਨੀ ਹੈ, ਨੂੰ ਕਿਹੜੇ ਘੱਟ ਹੈ, ਘੱਟ ਹੋਵੇ ਵੀ ਕਿਉਂ, ਤੇਰੀ ਜੋ ਸਹੇਲੀ ਹੈ ਤੇਰੇ ਵਾਂਗੂ ਕਿਸਦੀ ਜਵਾਨ ਹੈ ਉਹਦੀ। ਓਏ ਬਾਬਾ, ਉਹਨਾਂ ਨੇ ਤਾਂ ਘਰੇ ਜਾ ਕੇ ਛਿੱਤਰੋ ਛਿੱਤਰੀ ਹੋਣਾ ਹੀ ਆ, ਤੁਸੀਂ ਇੱਥੋਂ ਹੀ ਆਪਣੇ ਆਪਣੇ ਹੱਥਾਂ ਹੀ ਜੁੱਤੀਆਂ ਚੱਕਣ ਦੀ ਤਿਆਰੀ ਕਰੀ ਜਾਂਦੀ ਹੋ। ਬਹੁਤੀਆਂ ਸਲਾਹਾਂ ਦੇਣ ਦੀ ਲੋੜ ਨਹੀਂ, ਸਾਡੀ ਆਪਣੀ ਜੁੱਤੀ ਆ। ਮੈਂ ਕਦੋਂ ਕਹਿੰਦਾ ਗੁਰਦੁਆਰਿਆਂ ਚੁੱਤੀ ਮੈਂ ਖਾਮ ਖਾ, ਸਾਡੀ ਮਰਜ਼ੀ ਸਾਡੀ ਜੁੱਤੀ, ਅਸੀਂ ਭਾਵੇਂ ਪੈਰਾਂ 'ਚ ਪਾਈਏ ਭਾਵੇਂ ਹੱਥਾਂ 'ਚ ਪਾਈਏ। ਸਿਰ ਤੇ ਨਾ ਰੱਖ ਲਈ, ਬਾਕੀ ਤਾਂ ਠੀਕ ਹੈ। ਹੁਣ ਤੂੰ ਕੀ ਜੁੱਤੀ ਦਾ ਕਰਨ ਲੱਗੀ ਆ? ਤੁਹਾਨੂੰ ਵਿਖਾਣ ਲੱਗੀ ਆ। ਅੱਛਾ ਵੀ ਦਾਤਾ, ਆ ਵੀ ਦਿਨ ਦੇਖਣੇ ਸੀ। ਓਏ ਹੋਏ, ਤੁਹਾਨੂੰ ਆਪਣੀ ਜੁੱਤੀ ਦਾ ਹਾਲ ਵਿਖਾਣ ਲੱਗੀ ਸੀ। 3 ਮਹੀਨੇ ਹੋ ਗਏ ਮੇਰੀ ਜੁੱਤੀ ਟੁੱਟੀ ਨੂੰ, ਕਿੰਨੀ ਵਾਰੀ ਕਹਿ ਲਿਆ ਤੁਹਾਡੇ ਜਵਾਈ ਨੂੰ ਪਰ ਉਹਤੇ ਕੋਈ ਅਸਰ ਨਹੀਂ। ਉਹਨੇ ਨਹੀਂ ਲੈ ਕੇ ਦਿੱਤੀ ਮੈਨੂੰ ਨਵੀਂ ਜੁੱਤੀ, ਉਹਦੇ 'ਚ ਹਿੰਮਤ ਹੀ ਨਹੀਂ, ਇੰਨਾ ਡਰਦਾ ਆਪਣੀ ਮਾਂ ਤੋਂ। ਬਸ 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 ਬੀਬਾ, ਮੈਨੂੰ ਤਾਂ ਸਾਰਾ ਕੇਸ ਹੁਣ ਸਮਝ ਆਇਆ। ਓਏ ਤੇਰੀ ਗੱਡੀ ਦਾ ਤਾਂ ਸਟੀਅਰਿੰਗ ਹੀ ਖਰਾਬ ਆ, ਜਿਹੜਾ ਮਾਂ ਵੱਲ ਨੂੰ ਵੱਧ ਮੁੜਦਾ ਤੇਰੇ ਵੱਲ ਨੂੰ ਘੱਟ ਮੁੜਦਾ। ਜਦੋਂ ਬੀਬਾ ਤੇਰਾ ਆਪਣਾ ਪੈਸਾ ਖੋਟਾ, ਫਿਰ ਬਣਿਆਣੀ ਨੂੰ ਕਾਹਦਾ ਦੋਸ਼? ਬਸ ਸਮਝ ਗਿਆ, ਅਸਲ ਵਿੱਚ ਕਸੂਰ ਉਹਦਾ ਨਹੀਂ, ਤੁਸੀਂ ਰਲ ਮਿਲ ਕੇ ਸਾਰਿਆਂ ਨੇ ਨਾ ਪਰਾਉਣੇ ਨੂੰ ਝੁੱਡੂ ਬਣਾਇਆ ਹੋਇਆ। ਕਿਉਂ ਝੁੱਡੂ? ਨਹੀਂ ਤਾਂ ਹੋਰ ਕੀ ਆ, ਜਿਹੜਾ ਜਿਹੜਾ ਦਰਵਾਜ਼ੇ ਖੜ੍ਹਨ ਤੇ ਲਾਇਆ ਹੋਇਆ। ਉਹ ਵੀ ਕਾਕਾ, ਆ ਕੀ ਚੱਕੀਆ ਉਹਨਾਂ? ਚਾਚੇ ਮੈਂ ਜੁੱਤੀਆਂ ਲੈ ਕੇ ਆਇਆ ਸੀ। ਬੇਟੇ ਘਰ 'ਚ ਪਹਿਲਾਂ ਹੀ ਮਾਹੌਲ ਹਰ ਵੇਲੇ ਜੁੱਤੀਓ ਜੁੱਤੀ ਹੋਇਆ ਰਹਿੰਦਾ, ਉਲਟਾ ਤੂੰ ਹੋਰ ਚੱਕ ਲਿਆ। ਉਹ ਕੱਲ੍ਹ ਨੀਲੂ ਦੀ ਜੁੱਤੀ ਟੁੱਟ ਗਈ ਨਾ, ਇਸ ਕਰਕੇ ਮੈਂ ਨਵੀਆਂ ਲੈ ਕੇ ਆਇਆ ਸੀ। ਜੁੱਤੀ ਇੱਕ ਟੁੱਟੀ ਆ, ਚੱਕੀ 7 ਲਿਆ। ਮੈਨੂੰ ਲੱਗਦਾ ਅੱਜ ਸ਼ੰਗਰਾਂਦ ਆ। ਕਿਉਂ? ਕਿਉਂਕਿ ਇਹਨੀਆਂ ਜੁੱਤੀਆਂ ਤਾਂ ਫਿਰ ਗੁਰਦੁਆਰੇ ਚੁੱਕੀਆਂ ਹੀ ਜਾ ਸਕਦੀਆਂ, ਖਰੀਦੀਆਂ ਤਾਂ ਨਹੀਂ ਜਾ ਸਕਦੀਆਂ। ਐਕਚੁਅਲੀ ਕੱਲ੍ਹ ਨੀਲੂ ਦਾ ਜਨਮ ਦਿਨ ਹੈ ਨਾ ਜੀ, ਇਸ ਕਰਕੇ ਉਹਨੂੰ ਮੈਂ ਸਰਪ੍ਰਾਈਜ਼ ਦੇਣਾ ਚਾਹੁੰਦਾ। ਬਈ ਪਹਿਲੀ ਵਾਰੀ ਦੇਖਿਆ ਜੁੱਤੀਆਂ ਦਾ ਸਰਪ੍ਰਾਈਜ਼, ਉਹ ਵੀ ਜਨਮ ਦਿਨ ਤੇ। ਬਈ ਕੋਈ ਸਾਨੂੰ ਵੀ ਦੱਸੂਗਾ ਕਿਹਦਾ ਜਨਮ ਦਿਨ ਮਨਾਇਆ ਜਾ ਰਿਹਾ? ਓਏ ਬਖਸ਼ੀ ਜੀ, ਤੁਹਾਡੀ ਨੂੰਹ ਰਾਣੀ ਦਾ ਜਨਮ ਦਿਨ ਆ? ਅੱਛਾ, ਨੀਲੂ ਦਾ ਜਨਮ ਦਿਨ ਆ? ਆਹੋ, ਤੇ ਤੁਹਾਡਾ ਫਰਜ਼ੰਦ ਉਹਦੇ ਲਈ 7-7 ਜੁੱਤੀਆਂ ਖਰੀਦ ਕੇ ਲੈ ਕੇ ਆਇਆ। ਸਰ ਫਿੱਟੇ ਮੂੰਹ ਤੇਰੇ, ਹੈ ਤੈਨੂੰ ਜੁੱਤੀਆਂ ਹੀ ਲੱਭੀਆਂ ਜਨਮ ਦਿਨ ਤੇ ਗਿਫਟ ਦੇਣ ਲਈ? ਨਾ ਡੈਡੀ ਜੀ, ਤੁਹਾਨੂੰ ਕੀ ਪਤਾ, ਤੁਸੀਂ ਮੰਮੀ ਜੀ ਲਈ ਕਦੇ ਖਰੀਦੀਆਂ ਹੋਣ ਤਾਂ ਤੁਹਾਨੂੰ ਪਤਾ ਹੋਵੇ ਨਾ। ਖਰੀਦੀਆਂ ਕਿਉਂ ਨਹੀਂ, ਇੱਕ ਵਾਰੀ ਇਹ ਵੀ ਤੇਰੀ ਮੰਮੀ ਲਈ ਬਾਜ਼ਾਰੋਂ ਜੁੱਤੀਆਂ ਲੈਣ ਗਏ ਸੀ। ਫਿਰ ਇਹਨਾਂ ਨੂੰ ਵੇਖ ਕੇ ਜੁੱਤੀਆਂ ਆਪਸ ਵਿੱਚ ਗੱਲਾਂ ਕਰਨ ਲੱਗ ਪਈਆਂ। ਭੈਣੇ, ਚਾਵਲ ਜਿਹਾ ਬੰਦਾ ਕਿਤੇ ਸਾਨੂੰ ਇਹਨਾਂ ਇਹਦੇ ਨਾਲ ਤੋੜ ਦੇਣ। ਬੜਾ ਮਜ਼ਾਕੀਆ ਸੁਭਾਅ ਤੁਹਾਡਾ ਚਾਚਾ ਜੀ। ਫਿਰ ਚਾਚਾ ਜੀ, ਓਏ ਭੁੱਲ ਗਏ ਕਿ ਠੂਹੇ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ ਆ? ਯਾਦ ਆ ਯਾਦ ਆ, ਇਹ ਮੈਂ ਕਿੱਦਾਂ ਭੁੱਲ ਸਕਦਾ? ਪਰ ਮੈਨੂੰ ਸਮਝ ਨਹੀਂ ਆਈ ਨਾ, ਇਹ ਕਿੱਦਾਂ ਭੁੱਲ ਗਿਆ ਕਿ ਕੱਲ ਨੀਲੂ ਦਾ ਜਨਮ ਦਿਨ ਆ? ਪਰ ਵੇਖਿਓ, ਆਪਾਂ ਨੀਲੂ ਦਾ ਜਨਮ ਦਿਨ ਐਸਾ ਬਣਾਵਾਂਗੇ, ਐਸਾ ਬਣਾਵਾਂਗੇ ਕਿ ਅੱਜ ਤੱਕ ਕਿਸੇ ਨੇ ਇਹੋ ਜਿਹਾ ਜਨਮ ਦਿਨ ਬਣਾਇਆ ਹੀ ਨਹੀਂ ਹੋਊਗਾ। ਭਾਈ ਵਾਹ, ਮੇਰੇ ਘਰ ਵਿੱਚ ਮੇਰੀ ਆਗਿਆ ਤੋਂ ਬਿਨਾਂ ਕੌਣ ਜੰਮਣ ਦੀ ਕੋਸ਼ਿਸ਼ ਕਰ ਰਿਹਾ? ਭੈਣ ਜੀ, ਤੁਸੀਂ ਤਾਂ ਜਿਹੜੇ ਦੁੱਧ ਨੂੰ ਜਾਗ ਲਾਦੇ ਉਹਦਾ ਦਹੀਂ ਨਹੀਂ ਜੰਮਦਾ, ਨੀਲੂ ਦੀ ਕੀ ਮਜਾਲਾ ਤੁਹਾਨੂੰ ਬਿਨਾਂ ਪੁੱਛੇ ਜੰਮ ਪਵੇ? ਪਾਲੇ ਅੱਛਾ ਆਪਾਂ ਦੱਸ ਕੇ। ਅੱਛਾ ਜਨਾਬ, ਉਸ ਦੇ ਜਨਮ ਦਿਨ ਦੀ ਤਿਆਰੀ ਕਰ ਰਹੇ ਨੇ ਤੇ ਮੇਰਾ ਕਦੇ ਮਰਨ ਦਿਨ ਵੀ ਨਹੀਂ ਮਨਾਇਆ? ਉਹ ਆਪਾਂ ਤਾਂ ਪਿਛਲੇ 30 ਸਾਲਾਂ ਤੋਂ ਤਿਆਰ ਬੈਠੇ ਆ, ਪਰ ਪਤਾ ਨਹੀਂ ਰੱਬ ਕਿਹੜੇ ਰੰਗਾਂ ਚ ਰਾਜ। ਕੰਨ ਖੋਲ ਕੇ ਸੁਣ ਲਓ, ਖਬਰਦਾਰ ਜੇ ਨੀਲੂ ਦਾ ਜਨਮ ਦਿਨ ਮਨਾਇਆ ਇਸ ਘਰ ਵਿੱਚ ਸਭ ਤੋਂ ਪਹਿਲਾਂ ਮੇਰਾ ਜਨਮ ਦਿਨ ਮਨਾਇਆ ਜਾਏਗਾ, ਫਿਰ ਕਿਸੇ ਹੋਰ ਦਾ। ਪਰ ਸਰੋਜ ਜੀ, ਇਹ ਤਾਂ ਹੀ ਮਨਾਇਆ ਜਾਊਗਾ ਨਾ ਜੇ ਸਾਨੂੰ ਪਤਾ ਹੋਊਗਾ ਕਿ ਮਹਾਨ ਹਸਤੀ ਦੇ ਧਰਤੀ ਤੇ ਚਰਨ ਕਦੋਂ ਪਾਏ। ਕਿਉਂ ਪਤਾ ਕਿਉਂ ਨਹੀਂ? ਦੱਸਦੇ ਤਾਂ ਹੁੰਦੇ ਆ ਵੀ ਦੁਸਹਿਰੇ ਵਾਲੇ ਦਿਨ ਜੰਮੀ ਸੀ। ਆਹੋ ਜੀ, ਇਦਾਂ ਦੀ ਰਾਵਣ ਬੁੱਧੀ ਦੁਸਹਿਰੇ ਵਾਲੇ ਦਿਨ ਹੀ ਪ੍ਰਗਟ ਹੋ ਸਕਦੀ ਆ। ਦੁਸਹਿਰੇ ਦਾ ਕੀ ਆ, ਕਦੇ ਸਤੰਬਰ ਚ ਆ ਜਾਂਦਾ, ਕਦੇ ਅਕਤੂਬਰ ਚ ਆ ਜਾਂਦਾ, ਇਹਦਾ ਕੋਈ ਪੱਕਾ ਪਤਾ ਥੋੜਾ? ਤੁਸੀਂ ਮੈਨੂੰ ਐਗਜ਼ੈਕਟ ਦੱਸੋ ਟਾਈਮ ਕਿ ਕਦੋਂ ਜੰਮੇ ਸੀ। ਬੇਬੇ ਜੀ ਕਹਿੰਦੇ ਹੁੰਦੇ ਸੀ ਉਦੋਂ ਝਾਕੀਆਂ ਨਿਕਲਦੀਆਂ। ਇਹ ਤਾਂ ਜੱਸਣ ਵਾਲੀ ਕਿਹੜੀ ਗੱਲ ਆ, ਵਾਕਈ ਰੋਣ ਵਾਲੀ ਗੱਲ ਆ ਬਈ। ਚਤਰ ਸਿੰਘ ਜੀ, ਹਾਸੇ ਤਾਂ ਹੁਣ ਪੈਣਗੇ ਨੀਲੂ ਦੇ ਜਨਮ ਦਿਨ ਤੇ। ਕੀ ਚੌਧਰ ਕੋਟੇ ਡਕਾ ਕੰਮ ਨਾ ਕਰਦੀ ਬਈ, ਲੱਕ ਨਾਲ ਨੇ ਤਾਂ
ਦੇਸੀ ਨੁਸਖਾ ਨੀਲੂ ਤੋਂ ਅਜ਼ਮਾ ਲਈ ਬਈ ਪੰਜ ਚਾਰ ਨੇ ਮੰਤਰ ਐਸੇ ਪੰਜ ਚਾਰ ਨੇ ਮੰਤਰ ਐਸੇ ਪਹਿਲਾਂ ਉਹ ਧਿਆ ਲਈ ਦੇਸੀ ਕੁੜੀ ਬਰੀਕ ਕੁੱਟ ਕੇ ਪਾਣੀ ਦੇ ਵਿੱਚ ਪਾ ਲਈ ਚਾਹੇ ਫਿਰ ਸੱਸ ਕੁੱਟ ਲਈ ਨਾਲੇ ਸਾਰੇ ਲਾਂਬੇ ਲਾ ਲਈ ਚਾਹੇ ਫਿਰ ਸੱਸ ਕੁੱਟ ਲਈ ਸਾਰੇ ਲਾਂਬੇ ਲਾ ਲਈ ਚਾਹੇ ਫਿਰ ਸੱਸ ਕੁੱਟ ਲਈ ਹੈ ਮੇਰੀ ਪਲਨਾ ਸਹਾਂ ਜਦਾਈ ਬਈ ਹਰ ਘਰ ਦੇ ਵਿੱਚ ਇਹੋ ਮਸਲਾ ਮੇਰੇ ਬੇਲੀਓ ਹਰ ਘਰ ਦੇ ਵਿੱਚ ਇਹੋ ਮਸਲਾ ਨਿੱਤ ਹੈ ਹੁੰਦੀ ਲੜਾਈ ਕੌਣ ਹੈ ਤਗੜਾ ਕੌਣ ਹੈ ਮਾੜਾ ਕਦੇ ਨਾ ਟੈਨਸ਼ਨ ਪਾਈ ਜਨਮ ਦਿਨ ਨੀਲੂ ਦਾ ਮੇਰੇ ਵੱਲੋਂ ਵਧਾਈ ਜਨਮ ਦਿਨ ਨੀਲੂ ਦਾ ਮੇਰੇ ਵੱਲੋਂ ਵਧਾਈ ਜਨਮ ਦਿਨ ਨੀਲੂ ਦਾ ਜਨਮ ਦਿਨ ਨੀਲੂ ਦਾ ਮੇਰੇ ਵੱਲੋਂ ਵਧਾਈ ਜਨਮ ਦਿਨ ਨੀਲੂ ਦਾ ਮੇਰੇ ਵੱਲੋਂ ਵਧਾਈ ਜਨਮ ਦਿਨ ਨੀਲੂ ਦਾ ਓਏ ਕਾਕਾ ਤੇਰੀ ਡਿਊਟੀ ਦਾ ਗੇਟ ਖੋਲਣ ਤੇ ਹੁੰਦੀ ਆ ਤੂੰ ਉਪਰੋਂ ਕਿਤੋਂ ਤੁਰਿਆ ਆ ਰਿਹਾ ਚਤਰ ਸਿੰਘ ਜੀ ਛੱਡੋ ਤੁਸੀਂ ਧੀਰੇ ਨੂੰ ਪਰ ਫੰਕਸ਼ਨ ਦਾ ਮਜ਼ਾ ਆ ਗਿਆ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਬੋਲੀਆਂ ਬਾਖਸ਼ੀ ਜੀ ਕਾਹਦੀਆਂ ਬੋਲੀਆਂ ਐਵੇਂ ਲੋਕਾਂ ਸਾਹਮਣੇ ਘਰ ਦੀਆਂ ਗੱਲਾਂ ਹੀ ਫੋਲੀਆਂ ਜਿਹਨੂੰ ਨਹੀਂ ਵੀ ਪਤਾ ਸੀ ਉਹਨੂੰ ਵੀ ਦਿਖਾ ਦਾ ਤੁਹਾਡੇ ਘਰ 'ਚ ਕਿੰਨਾ ਕੁ ਤਫਾਕ ਆ ਮੈਨੂੰ ਕੋਈ ਸ਼ੌਕ ਨਹੀਂ ਸੀ ਉਹਦੇ ਨਾਲ ਮੇਰੇ ਮੇਰੀ ਹੋਣ ਦਾ ਸ਼ੁਰੂਆਤ ਥੋੜੀ ਲਾੜੀ ਨੇ ਕੀਤੀ ਸੀ ਜਿਹੜੀ ਮੈਨੂੰ ਦੇਸੀ ਬਿੱਲੀ ਦੱਸੀ ਸੀ ਲੋ ਕਰ ਲੋ ਗੱਲ ਉਹ ਮੋਟੇ ਦਿਮਾਗ ਦੇ ਮਾਲਕੋ ਮੈਂ ਦੇਸੀ ਬਿੱਲੀ ਤੁਹਾਨੂੰ ਨਹੀਂ ਬਲਕਿ ਆਪਣੇ ਆਪ ਨੂੰ ਕਿਹਾ ਸੀ ਹਾਏ ਓ ਮੇਰੇ ਰੱਬਾ ਮੈਂ ਤੰਗ ਆ ਗਿਆ ਇਹਨਾਂ ਦੀ ਰੋਜ਼ ਦੀ ਮਿਉਂ ਮਿਉਂ ਤੋਂ ਚਾਚਾ ਜੀ ਤੁਸੀਂ ਹੋਈ ਅੱਜ ਇਹਨਾਂ ਬਿੱਲੀਆਂ ਦਾ ਫੈਸਲਾ ਕਰਾਓ ਕਿ ਚਾਹੁੰਦੀਆਂ ਕੀ ਚੁੱਪ ਕਰਕੇ ਬਹਿ ਜਾਵੇ ਬਲੂੰਗ ਲਿਆ ਜਿਹਾ ਕਿੱਥੋਂ ਭਾਰ ਹੈ ਬਿੱਲੀਆਂ ਦੇ ਪੈਸੇ ਕਰਾਉਣਾ ਬੰਦਰ ਸਿਰੋ ਜ਼ਰਾ ਤਹਿਜ਼ੀਬ ਨਾਲ ਗੱਲ ਕਰੋ ਅੱਜ ਪਤਾ ਚੱਲਿਆ ਕਿ ਧੀਆਂ ਜੰਮਦੀਆਂ ਨੇ ਤਾਂ ਰੁੱਖ ਕਿਉਂ ਡੋਲਦੇ ਨੇ ਸਿਰਾਂ ਤੋਂ ਪੱਗਾਂ ਲੈ ਕੇ ਪੈਰਾਂ 'ਚ ਕਿਉਂ ਚਲੀਆਂ ਜਾਂਦੀਆਂ ਨੇ ਮਾਪਿਆਂ ਦੇ ਹਾਸੇ ਕਿਉਂ ਮੁੱਕ ਜਾਂਦੇ ਨੇ ਇਹ ਮੇਰਿਆ ਰੱਬਾ ਜੇ ਧੀਆਂ ਦੇਣੀਆਂ ਨੇ ਤਾਂ ਨਾਲ ਚੰਗੇ ਲੇਖ ਵੀ ਦੇ ਨਹੀਂ ਤਾਂ ਮੌਤ ਦੇ ਦੇ ਬਖਸ਼ੀ ਜੀ ਜੇ ਅੱਜ ਮੈਨੂੰ ਨੀਲੂ ਦਾ ਘਰ ਵਸਾਉਣ ਵਿੱਚ ਬਾਂਦਰ ਵੀ ਕਹਾਉਣਾ ਪੈ ਜਾਵੇ ਤਾਂ ਮੈਨੂੰ ਇਹਦੇ ਵਿੱਚ ਕੋਈ ਹਿਚਕਚਾਹਟ ਨਹੀਂ ਪਰ ਕੁੜਮਨੀ ਸਾਹਿਬਾ ਇਹ ਉਹ ਬਾਂਦਰ ਨਹੀਂ ਜੋ ਬਚਪਨ 'ਚ ਸੁਣਦੇ ਸੀ ਕਿ ਦੋ ਬਿੱਲੀਆਂ ਦੇ ਫੈਸਲੇ ਕਰਾਉਣਗੇ ਉਹਨਾਂ ਦੀ ਰੋਟੀ ਛੱਕ ਗਿਆ ਬਲਕਿ ਇਹ ਉਹ ਬਾਂਦਰ ਆ ਜੋ ਕੁੜੀ ਦੇ ਘਰ ਦਾ ਪਾਣੀ ਤੱਕ ਨਹੀਂ ਪੀਂਦਾ ਆ ਜੂਸ ਪੀ ਲੈਂਦਾ ਨੀਲੂ ਭਲਾ ਜੂਸ ਹੈ ਚਾਚਾ ਜੀ ਹੁਣੇ ਲੈ ਕੇ ਆਈ ਦੋਵੇਂ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ ਹੈ ਨਾ ਇਹ ਪਹਾੜਾ ਹੋਰ ਕਿੰਨੀ ਵਾਰੀ ਚਲਾਉਣਾ ਜਿੰਨੀ ਕੁ ਦੇਰ ਭੈਣ ਜੀ ਤੁਹਾਨੂੰ ਸਮਝ ਨਹੀਂ ਆਉਂਦੀ ਚਾਚਾ ਜੀ ਜੂਸ ਜੂਸ ਨੂੰ ਮਾਰੋ ਗੋਲੀ ਆਪਾਂ ਚੱਲ ਕੇ ਗਲਾਸੀ ਖੜਕਾਉਂਦੇ ਆ ਨੀਲੂ ਤੂੰ ਸਲਾਦ ਕੱਟ ਕੇ ਲਿਆ ਅਸੀਂ ਤੇਰੇ ਕਮਰੇ 'ਚ ਮਹਿਫਲ ਲਾਉਂਦੇ ਆ ਬਖਸ਼ੀ ਜੀ ਜਿੱਧਰ ਨੂੰ ਵੀ ਨਜ਼ਰ ਘੁਮਾਈਏ ਹਰ ਥਾਂ ਇਹੋ ਯੱਬ ਕਿਤੇ ਹੈ ਬਹੁਤੀ ਕਿਤੇ ਹੈ ਥੋੜੀ ਹਰ ਥਾਂ ਇਹੋ ਅੱਗ
औरत है औरत दी वैरी, सच कहता है जग, नौ सस दा ए ऐसा रिश्ता जिन्हों समझ ना सकया रब। हुण मेरे कमरे च पता नहीं कदों तक गा पाउणगे, मैं किथे सोऊंगी? इत्थे सोंजा ड्राइंग रूम च। ड्राइंग रूम च कारपेट ते की गल, मैं नौकरानी आ। तां महारानी जी मेरे बेडरूम च सोंजो। थोड़े नाल थोड़े बेडरूम च? हां कदी भी नहीं। क्यों कुड़े, मेरे के खुक पई है, दौरे पेंदे ने। की पता पेंदे ही होण। मैनू की, जिथे मर्जी मार, मैं तां कहंदी आ सौं। हाय मम्मी जी भी चले गए, मैं तां नहीं सौंदी ड्राइंग रूम च कल्ली। मम्मी जी सो जाएंगे ना तो चुप करके उन्हां कोल जाके सो जूंगी। ऐ ठीक है। पिता सारी उम्र आपस बड़ी नी, हुण किवें एक दूजे ने फस के पईआं, जिदा बूटा वाले डब्बे च बूट पए हुंदे आ। पर हुण मैं कित्थे सौणा? चलो मैं धीरज नाल सौ जांदा आ। ਇੱਧਰ ਸੱਸ ਨੂੰ ਸੁੱਤੀਆਂ ਪਈਆਂ ਨੇ, ਇੱਧਰ ਪਿਓ ਪੁੱਤ ਸੁੱਤੇ ਪਏ ਨੇ। ਵੱਡੇ ਸ਼ਹਿਰੀਏ, ਅਜੇ ਤੱਕ ਸਾਲਾ ਸੌਣ ਦਾ ਚੱਜ ਨਹੀਂ ਆਇਆ, ਪਰ ਤੂੰ ਕਿੱਥੇ ਸੋਏਗਾ? ਅਜੇ ਚਤਰਿਆ ਚਿੰਤਾ ਨਾ ਕਰ, ਦਾਬਰ ਜਾਈਦਾ ਭੱਲਾ ਜਿਹੇ ਜਿਹੇ ਦੋ ਇਹੋ ਜਿਹਾ ਕੱਲਾ। ਚੀਜ਼ਾਂ ਅੱਠਾਂ ਜਿਹੀਆਂ ਬਣੀਆਂ ਪਈਆਂ ਨੇ। ਇੱਕ ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਜਨਾਨੀਆਂ ਸੌਣ ਤੋਂ ਪਹਿਲਾਂ ਮਰਮਲ ਲਿਪਸਟਿਕ ਲਾ ਕੇ ਕਿਉਂ ਪੈਂਦੀਆਂ? ਪਰ ਕਿੱਧਰੋਂ ਸ਼ੁਰੂ ਹੋਵਾਂ? ਖਬਰਦਾਰ ਜੇ ਚੂੰ ਚਾਂ ਵੀ ਕੀਤੀ, ਚੁੱਪ ਕਰਕੇ ਸੇਫ ਦੀਆਂ ਚਾਬੀਆਂ ਮੇਰੇ ਹਵਾਲੇ ਕਰ ਦੇ, ਵਰਨਾ ਗੋਲੀ ਤੇਰੇ ਭੇਜਿਓਂ ਪਾਰ ਹੋਏਗੀ ਸੋਹਣੀਏ। ਡੋਂਟ ਡਿਸਟਰਬ ਦੀ ਓਲਡ ਲੇਡੀ। ਖਬਰਦਾਰ ਜੀ ਮੇਰੀ ਧੀ ਨੂੰ ਕੁਛ ਕਿਹਾ? ਮੈਨੂੰ ਤਾਂ ਚਾਬੀਆਂ ਚਾਹੀਦੀਆਂ ਨੇ, ਮੈਂ ਜੀ ਤੇਰੀ ਕੁੜੀ ਤੋਂ ਮਖਾਣੇ ਲੈਣੇ ਆ। ਸੋਨਾ ਚਾਂਦੀ ਤਾਂ ਮੈਂ ਬਾਅਦ ਚ ਚੱਕੂ ਸੋਹਣੀਏ, ਅੱਜ ਪਹਿਲਾਂ ਮੈਂ ਤੇਰੀ ਬੁੜੀ ਚੱਕੂ ਜਿਹਨੇ ਮੇਰੇ ਨਾਲ ਚੀਟਿੰਗ ਕੀਤੀ ਆ। ਚੋਰ ਜੀ, ਚੋਰ ਜੀ, ਚੋਰ ਜੀ ਨਹੀਂ, ਤੁਸੀਂ ਗੋਲੀ ਮਾਰਨੀ ਹੈ ਤਾਂ ਮੈਨੂੰ ਮਾਰੋ, ਇਹ ਮੇਰੀ ਮਾਂ, ਇਹਨੂੰ ਗੋਲੀ ਨਹੀਂ ਮਾਰਨੀ। ਚੋਰ ਜੀ ਨਹੀਂ, ਚੋਰ ਜੀ ਮੇਰੀ ਧੀ ਨੂੰ ਗੋਲੀ ਨਹੀਂ ਮਾਰਨੀ, ਮੈਨੂੰ ਮਾਰੋ, ਮੈਨੂੰ। ਨਹੀਂ ਮੰਮੀ ਜੀ ਤੁਸੀਂ ਚੁੱਪ ਰਹੋ, ਚੋਰ ਜੀ ਤੁਸੀਂ ਗੋਲੀ ਮੈਨੂੰ ਮਾਰੋ। ਨਹੀਂ ਬੁੱਧ, ਤੂੰ ਚੁੱਪ ਰਹਿ, ਮੇਰੀ ਧੀ ਨੂੰ ਗੋਲੀ ਨਹੀਂ ਮਾਰਨੀ, ਮੈਨੂੰ ਮਾਰੋ। ਮੈਂ ਇੱਥੇ ਤੁਹਾਡਾ ਇਮੋਸ਼ਨਲ ਡਰਾਮਾ ਦੇਖਣ ਨਹੀਂ ਆਇਆ, ਬਲਕਿ ਇੱਥੇ ਮੈਂ ਸਿਰਫ ਚੋਰੀ ਕਰਨ ਆਇਆ। ਇਹ ਧੌਣ ਤੇ ਗੋਡਾ ਮੈਂ ਫੇਰਦੀ ਆ, ਦੇਖਦੀ ਆ ਕਿਵੇਂ ਬੁੜੀ ਨੂੰ ਚੱਕ ਕੇ ਲੈ ਕੇ ਜਾਂਦਾ ਹੈ, ਤੇਰਾ ਤੁਸੀਂ ਇਹਨੂੰ ਥੱਲੇ ਨਾ ਚੱਲੋ। ਇੱਕ ਮਿੰਟ ਪੁੱਤ, ਤੂੰ ਪੁਲਿਸ ਨੂੰ ਫੋਨ ਕਰਕੇ ਬੁਲਾ, ਤੇ ਮੈਂ ਉਹ ਤੱਕ ਲਾਉਣੀ ਆਪਣੇ ਚਾਹ। ਪੁਲਿਸ ਨੂੰ ਡੱਬ ਲਾਇਓ, ਕਿਉਂਕਿ ਠੂਹੇ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਨਹੀਂ, ਬਲਕਿ ਪੁਲਿਸ ਦਾ ਘੋਟਾ ਤੇ ਕੁੜਮਣੀ ਦਾ ਗੋਡਾ ਇੱਕ ਬਰਾਬਰ ਆ। ਭਰਾ ਜੀ ਤੁਸੀਂ
ਚਾਚੇ ਤੁਸੀਂ ਕਿਹੜੇ ਕੰਮ ਚ ਪੈ ਗਏ? ਓਏ ਕਾਹਦਾ ਯਾਰ, ਮੈਂ ਤਾਂ ਇਹ ਸਿੱਧ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਸੱਸ ਨੂੰ ਇੱਕ ਦੂਜੇ ਨਾਲ ਲੜਾਈ ਦਾ ਤਾਂ ਸਿਰਫ ਡਰਾਮਾ ਕਰਦੀਆਂ ਸੀ, ਅਸਲ 'ਚ ਇਹ ਅੰਦਰੋਂ ਇੱਕ ਦੂਜੇ ਤੇ ਜਾਨ ਵਾਰਦੀਆਂ ਨੇ, ਤੇ ਅੱਜ ਇਹ ਸਾਰਾ ਕੁਝ ਮੈਂ ਆਪਣੇ ਅੱਖੀ ਵੇਖ ਲਿਆ। ਅੱਛਾ, ਤੇ ਤੁਸੀਂ ਅੱਜ ਇਹ ਸਿੱਧ ਕਰਨ ਲਈ ਇੰਨੀ ਘੁੱਟ ਖਾਧੀ ਆ? ਓਏ ਬਖਸ਼ੀ ਜੀ, ਜਿਹੜੀ ਗੱਡੀ ਕੋਈ ਜ਼ਿਆਦਾ ਹੀ ਖਰਾਬ ਹੋਵੇ ਉਹਨੂੰ ਠੀਕ ਕਰਨ ਲਈ ਚਤਰੇ ਵਰਗੇ ਕਾਰੀਗਰ ਨੂੰ ਵੀ ਹੱਥ ਮੂੰਹ ਕਾਲੇ ਕਰਨੇ ਪੈਂਦੇ ਆ, ਪਰ ਧੰਨ ਜਿਗਰੇ ਤੁਹਾਡੇ ਜਿਹੜੇ ਨਿੱਤ ਖਾਨੇ ਉਹ ਗੋਡੇ, ਮੇਰੀ ਤਾਂ ਇੱਕ ਨੇ ਬਸ ਕਰਾਤੀ। ਭਰਾ ਜੀ, ਜੇ ਇੰਨਾ ਕੁ ਗੋਡਾ ਨਾ ਫੇਰਦੀ ਤਾਂ ਤੁਸੀਂ ਮੰਨਣਾ ਸੀ, ਜੇ ਨੂੰ ਸੇਰ ਹੈ ਤਾਂ ਸੱਸ ਵੀ ਸਵਾ ਸੇਰ ਹੈ। ਓਏ ਭੈਣ ਜੀ, ਨੂੰ ਸੇਰ ਤੇ ਸੱਸ ਸਵਾ ਸੇਰ ਵਾਲੀ ਗੱਲ ਹੁਣ ਦਿਮਾਗੋਂ ਕੱਢਣੀ ਪੈਣੀ ਆ। ਜੇ ਗ੍ਰਿਸਤੀ ਦੀ ਗੱਡੀ ਰੈਲੀ ਚਲਾਉਣੀ ਚਾਹੁੰਦੇ ਹੋ ਤਾਂ ਦੁਨੀਆ ਦੀ ਹਰ ਇੱਕ ਸੱਸ ਨੂੰ ਮੈਂਟਲੀ ਪ੍ਰਿਪੇਅਰ ਹੋਣਾ ਪੈਣਾ, ਜਾਣੀ ਕਿ ਮਾਨਸਿਕ ਤੌਰ ਤੇ ਤਿਆਰ ਹੋਣਾ ਪੈਣਾ ਕਿ ਅੱਜ ਜੇ ਮੈਂ ਘਰ ਦੇ ਵਿੱਚ ਆਪਣੀ ਸੱਸ ਦੀ ਥਾਂ ਲਈ ਆ ਤਾਂ ਕੱਲ ਨੂੰ ਮੇਰੀ ਨੂੰਹ ਨੇ ਆ ਕੇ ਮੇਰਾ ਆਸਣ ਗ੍ਰਹਿਣ ਕਰਨਾ, ਜਾਣੀ ਕਿ ਉੱਤਰ ਕਾਟ ਉਹ ਮੈਂ ਚੜਾ, ਹੁਣ ਮੇਰੀ ਵਾਰੀ ਆ। ਪਰ ਇਹਦਾ ਮਤਲਬ ਇਹ ਨਹੀਂ ਕਿ ਮਾਂ ਨੂੰ ਭੁੱਲ ਕੇ ਰੰਨ ਦੇ ਮਰੀਦ ਬਣ ਜਾਓ। ਕੀ ਕਹਿ ਰਿਹਾ ਸੀ? ਮੈਂ ਨੀਲੂ ਦਾ ਨੀਲੂ ਮੇਰੀ ਜਾਣੇ ਕੁੱਲ ਲੁਕਾਈ। ਮੈਂ ਇਹ ਨਹੀਂ ਕਹਿੰਦਾ ਕਿ ਵਾਈਫ ਨੂੰ ਤਰਕਾਰੋ, ਵਾਈਫ ਦਾ ਸਤਿਕਾਰ ਕਰੋ, ਉਹਨੂੰ ਪਿਆਰ ਕਰੋ, ਉਹਦਾ ਆਦਰ ਕਰੋ, ਘਰ ਵਾਲੀ ਦਾ ਘਰ ਵਾਲਿਓ, ਪਰ ਇਹ ਨਾ ਭੁੱਲੋ ਕਿ ਮਾਂ ਹੁੰਦੀ ਹੈ ਮਾਂ ਉਹ ਰੰਨਾ ਵਾਲਿਓ। ਆਏ ਜਿਉਂਦੇ ਵਸਦੇ ਰਹੋ। ਚਾਚਾ ਜੀ ਜਾਂਦੇ ਜਾਂਦੇ ਇਹ ਤਾਂ ਦੱਸ ਜਾਓ ਕਿ ਦੋ ਬਿੱਲੀਆਂ 'ਚ ਇਸ ਬਾਂਦਰ ਦਾ ਦੁਮ ਛੱਲਾ ਕੀ ਹੈ, ਮਤਲਬ ਕਿ ਨਿਚੋੜ ਕੀ ਹੈ? ਨੀਲੂ, 100 ਹੱਥ ਰੱਸਾ ਸਿਰੇ ਤੇ ਗੰਢ, ਮਾਫੀ ਇੱਕ ਇਦਾਂ ਦਾ ਸ਼ਬਦ ਹੈ ਜਿਹੜਾ ਨੂੰਹ ਦਾ ਸਹੁਰੇ ਘਰ ਪੈਰ ਜਮਾਉਣ ਦੇ ਵਿੱਚ ਬੜਾ ਸਹਾਈ ਸਿੱਧ ਹੁੰਦਾ। ਮਤਲਬ ਇਹ ਆ ਨੀਲੂ, ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਵੀ ਜੇ ਇਸ ਘਰ ਦੇ ਵਿੱਚ ਵਸਣਾ ਕਿ ਕਸੂਰ ਭਾਵੇਂ ਕਿਸੇ ਦਾ ਹੋਵੇ, ਮਾਫੀ ਤੈਂ ਮੰਗਣੀ ਆ। ਸੱਸ ਸਹੁਰਾ ਚਾਹੇ ਆਪਸ ਵਿੱਚ ਨਿੱਤ ਕਾਟੋ ਕਲੇਸ਼ ਹੋਣ, ਸੱਸ ਸਹੁਰੇ ਦੀ ਦਾੜੀ ਪੱਟੇ, ਸਹੁਰਾ ਸੱਸ ਦੀ ਗੁੱਤ ਪੱਟੇ, ਪੁੱਤ ਮਾਫੀ ਤੈਂ ਮੰਗਣੀ। ਬਿੱਲੀ ਦੁੱਧ ਛੱਕ ਜੇ ਕੱਟਾ ਬਾਣ ਚੱਬ ਜੇ, ਮੱਝ ਦੁੱਧੋਂ ਭੱਜ ਜੇ, ਪੁੱਤ ਮਾਫੀ ਤੈਂ ਮੰਗਣੀ ਆ। ਕਣਕ ਧੋ ਕੇ ਛੱਟ ਕੇ ਪੀੜ ਬਣਾ ਕੇ ਕੋਠੇ ਸੁੱਕਣੀ ਪਾਈ ਹੋਵੇ, ਆ ਕੇ ਜਨੌਰ ਛੱਕ ਜੇ, ਫਿਰ ਵੀ ਮਾਫੀ ਤੈਂ ਮੰਗਣੀ। ਇੱਥੇ ਤੱਕ ਤੇਰੀ ਗਿੱਠ ਦੀ ਲੁਤਰੋ, ਸੱਸ ਭਾਵੇਂ ਕੈਂਚੀ ਨਾਲ ਕੱਟ ਕੇ ਪਰੇ ਸੁੱਟ ਦੇਵੇ, ਫਿਰ ਵੀ ਮਾਫੀ ਤੈਂ ਮੰਗਣੀ। ਪਰ ਚਾਚਾ ਜੀ, ਜੇ ਮੰਮੀ ਜੀ ਮੇਰੀ ਜੀਭ ਹੀ ਕੱਟ ਦੇਣਗੇ ਫਿਰ ਮੈਂ ਮਾਫੀ ਕਿਵੇਂ ਮੰਗੂੰਗੀ? ਓਏ ਪੁੱਤ, ਜੇ ਇਸ ਘਰ ਦੇ ਵਿੱਚ ਵਸਣਾ, ਮਾਫੀ ਤਾਂ ਮੰਗਣੀ ਪੈਣੀ ਆ, ਚਾਹੇ ਅੜੂ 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 ਕਰਕੇ ਮੰਗੀ। ਸੋ ਕਿਹੜੇ ਘਰ ਵਿੱਚ ਹੈ ਨੀਲੂ ਸੱਸ ਦੀ ਤਕਰਾਰ, ਬਈ ਤਾਨੇ ਮੇਣੇ ਨੋਕ ਝੋਕਤਾ, ਬਈ ਤਾਨੇ ਮੇਣੇ ਨੋਕ ਝੋਕਤਾ, ਚੱਲਦੇ ਵਿੱਚ ਸੰਸਾਰ, ਤਕਰਾਰ ਵੀ ਉਸੇ ਨਾਲ ਹੈ ਹੁੰਦੀ, ਹੋ ਮੇਰੇ ਖਾਣੀਓ, ਤਕਰਾਰ ਵੀ ਉਸੇ ਨਾਲ ਹੈ ਹੁੰਦੀ, ਜਿਸ ਨਾਲ ਹੋਵੇ ਪਿਆਰ, ਛੋਟਿਆਂ ਨਾਲ ਪਿਆਰ ਕਰੋ ਤੇ ਵੱਡਿਆਂ ਦਾ ਸਤਿਕਾਰ, ਚਾਚਾ ਸੁਖ ਮੰਗਦਾ ਸਦਾ ਵਸਦਾ ਰਹੇ ਪਰਿਵਾਰ, ਚਾਚਾ ਸੁਖ ਮੰਗਦਾ ਵਸਦਾ ਰਹੇ ਪਰਿਵਾਰ, ਚਾਚਾ ਸੁਖ ਮੰਗਦਾ।